अच्छा अमी हजरत तारिक जावेद साहब जो है वो उनके मिजाज से तो आप बखूबी वाकिफ हैं, हाँ हाँ हाँ, कि वो बात को जब बड़ा करते थे ना तो वो इस कदर इमेजिनेशन और छोटी जी गल नूं एडे लंबा इमेजिनेशन उन्होंने अपनी होंदी सी और असा मारदे सन ते तरन कदी कोई ऐसा वाकया उन्हां दा पेश आया। एक वारी साडे घर आया ते तुसीं देखिया घर साडा दूर होंदा सी दरोगे वाले अगे अलामार तों जाके अगे ओ वापस आ गया कहने कहना ओ जवाब दे मैं घर गया। हाँ ओया नी दूर, हाँ ओया नी दूर, पहले तो नक्शे ही देने लगे कि रहिंदा किथे। अच्छा फिर मैं बस से बैठा, बस थले लती है, फिर अगे ऊंट खलोते थे, मैं ऊंट से बह गया। अच्छा ऊंटा का सफर खत्म हुआ, सहरा निकले ने अगे खोते खलोते थे, फिर मैं उन्होंने सवारी की थी, फिर खोता थक गया, उन्हें कहा उतर जाओ खोते। फिर मैं अगों साइकिल के पिछे बह के गया, एदा घर फिर भी नहीं आया, मैं उंजी वापस आ गया। अच्छा लेकिन मुलाकात फिर भी नहीं हो सकी, लेकिन इतनी दूर था कि आया बैठे, लेकिन गल नो हां गल नो वे कॉमेडी बहुत जबरदस्त। एक बार एक हाँ, जी जी प्लीज वो एक बार ये जड़े वो कढ़ाई वाला वाक्य तो सुना ना जी जी नहीं नहीं सुनाओ तुसे के वो कर ड्रामे च आया होंदा ना कि वो दिल कर रहा होंदा कढ़ाई गोश्त खान, तो मेजबान कहंदे ने वो कहंदा जी तुसी की खाओगे, बोला मेहमान पूछो जरा हां जी तुसी की खाओगे, कढ़ाई गोश्त सुनिया जी इत मिल जाता है, मतलब बड़ा अच्छा मिलता है जी, तो मैं नहीं खा रहा, मेरा नहीं दिल कर रहा। नहीं सारा इतना जबरदस्त कढ़ाई गोश्त मिलता है इतो लक्ष्मी चौक चो गोश्त बने होंगे। हाँ जी गोश्त दा कढ़ाई गोश्त कढ़ाई च पकता है आकड़ाई, मैं नहीं खाता। नहीं सर वो तो भुन भुन ही और देसी घ्यो भी थोम भी थोम अदरक सर भुख लगी हो तो फिर स्वाद आना, मैं कभी खाता नहीं। नहीं नहीं तुसी खाओगे ना तो तुसी यकीनन नाल गरम गरम रोटी तंदूर दी रोटी और नाल मसाला हरियां मिर्चा भी तोड़ी हरियां मिर्चा उत्ते तोड़ियां होंदियां ने विच भी पकियां होंदियां टमाटर भी होंदा टमाटर भी उहदे च कालियां मिर्चां कालियां मिर्चां कदों मंगवाउणा तुसी लक्ष्मी चौक गया करैक्टर कितने दस देते टका टक नहीं होंगे बस टका टक बना रहे सन मैं ललचाइया नजर ललचाइया नजर और एक बार ना असं मुल्तान ड्रामा कर रहे थे अमी हजूर तो तारिक जावेद साहब ने भी उस दिन शो पर पहुँचना सी असं एक दिन पहले चले गए, तारिक जावेद साहब ने फैसलाबाद तो ड्रामा खत्म करके तो मुल्तान आना सी, वो फैसलाबाद तो ना जिंदगी फस्ट टाइम वो ट्रेन च बैठे। अच्छा उन्होंने इन्ना पता नहीं सी ट्रेन का तो किसी लोकल ट्रेन पर बैठ गए सुबह से वो बैठे तो ट्रेन पहुंची है किधर शाम को हूँ वो आए तो मिट्टी कट्टा पे है सिर दे विच जो एक लोकल ट्रेन की हालत ते वो पुछिया ते रख के ते कहंदे होए कहंदे इन्ना लेट क्यों हो गए तारिक जावेद साहब, कहंदे यार मैं की दसा ओए मैं ट्रेन च बैठा ट्रेन ते पहले टुरन दा ना ही ना लवे, मैं थल्ले उतर के स्टेशन मास्टर को गया, मैं क्या पा जी अज की तारीख च चलनी, उन्हें कहा जी उन्हें थोड़ी देर बाद चलती है चलती, खैर कहते कई मैं मन्नता मनिया कई मैं दरगाहां मेरे जहन च आईया उत्थे मैं हाजिर हो के दुआवां मंगियां फिर मैं बावजू हो के मसला विछाया बहरहाल वो ट्रेन टुर पे, कहते वो ट्रेन टुरी और एडी आस्ता आस्ता टुर रही है कि साइकिल वाला ट्रेन तो अगे लंघ गया निकल रहा है पैदल भी निकल रहा है पैदल जोड़े लोग ने अगे निकल रहे हैं और बल्कि एक बंदे ने तो कोई चीज़ लीती है तो वो को 500 का नोट सी और तसली दे नाल उन्हें उन्होंने चेंज भी गिन के वापस किया और करके उस तो बाद उन्हें अगलिया सवारियों को भी जाके सौदा बेचे है यानी कि एडी स्लो जो कहते उस तो बाद स्टेशन तो निकली है ट्रेन तो मैं देखा कि एक जगह के उत्ते ट्रेन रुक गई फिर रुक गई, खैर कहते मैं पता किया मैं जी ट्रेन क्यों रुक गई, पता लग्या कि शहर निकलदे ना ड्राइवर है जो इंजन ड्राइवर है वो खाला सामने रही कमेटी फड़ान गए
ਟ੍ਰੇਨ ਚੱਲਦੀ ਕਹਿੰਦੇ ਕਮੇਟੀ ਫੜਾ ਕੇ ਵਾਪਸ ਆ ਕੇ ਫਿਰ ਟ੍ਰੇਨ 'ਤੇ ਚੱਲਦੀ ਅਤੇ ਚੜੇ ਹੈ ਫਿਰ ਟੁਰ ਪਏ ਆ ਕਹਿੰਦੇ ਖਰਾ ਅੱਲਾ ਅੱਲਾ ਕਰਕੇ ਸ਼ਹਿਰ ਉਹ ਬਾਹਰ ਜਿਸ ਵੇਲੇ ਨਿਕਲੀ ਅਤੇ ਮੈਂ ਦੇਖਿਆ ਕਿ ਟ੍ਰੇਨ ਜਿਹੜੀ ਉਹ ਬਿਲਕੁਲ ਸਲੋ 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 ਚੱਲ ਰਹੀ ਅਤੇ ਕਹਿੰਦੇ ਮੈਂ ਬਾਰੀ 'ਚ ਮੂੰਹ ਕੱਢ ਕੇ ਵੇਖਿਆ ਅਤੇ ਇੱਕ ਸਾਈਕਲ ਵਾਲਾ ਜਿਹੜਾ ਕਿ ਡਰਾਈਵਰ ਦਾ ਰਿਸ਼ਤੇਦਾਰ ਸੀ ਉਹ ਨਾਲ ਨਾਲ ਇੰਜਨ ਦੇ ਸਾਈਕਲ ਚਲਾ ਰਿਹਾ ਨਾਲੇ ਉਹਦੇ ਨਾਲ ਗੱਲਾਂ ਹੋ ਰਹੀਆਂ। ਕਹਿੰਦੇ ਉਸ ਤੋਂ ਬਾਅਦ ਬਸ ਸਫ਼ਰ ਸ਼ੁਰੂ ਹੋਇਆ ਵੀ ਟ੍ਰੇਨ ਦਾ ਅਤੇ ਰਸਤੇ 'ਚ ਮੈਂ ਸੁਬਹਾ ਸ਼ੇਵ ਕਰਕੇ ਬੈਠਾ ਸਾਂ, ਸਫ਼ਰ ਨਹੀਂ ਮੁੱਕਿਆ, ਸ਼ੇਵ ਮੇਰੀ ਨਿਕਲ ਆਈ। ਕਹਿੰਦੇ ਮੈਂ ਦੁਬਾਰਾ ਸ਼ੇਵ ਕੀਤੀ, ਯਾਨੀ ਕਿ ਕਿੱਸਾ ਤਾਂ ਬੜਾ ਲੰਬਾ ਸੀ ਮੁਲਤਾਨ ਤੱਕ ਪਹੁੰਚਣ ਤੋਂ ਉਹਨਾਂ ਦਾ, ਲੇਕਿਨ ਹਾਈਲਾਈਟ ਉਹਦੇ 'ਚ ਇਹ ਗੱਲ ਸੀ ਕਹਿੰਦੇ ਅੱਲਾ ਅੱਲਾ ਕਰਕੇ ਮੁਲਤਾਨ ਆ ਗਿਆ। ਸ਼ਹਿਰ ਦੇ ਵਿੱਚ ਟ੍ਰੇਨ ਵੜ ਗਈ ਹੈ, ਡਰਾਈਵਰ ਕਹਿੰਦੇ ਕੋਟੇਸ਼ਨ ਭੁੱਲ ਗਿਆ ਉਹਨੇ। ਖੈਰ ਉੱਥੇ ਟ੍ਰੇਨ 'ਤੇ ਨਾ ਕਹਿੰਦਾ ਇੱਕ ਫਾਟਕ ਆਇਆ, ਉਹ ਫਾਟਕ ਦੇ ਪਰੇ ਟਾਂਗੇ ਵਾਲਾ ਖਲੋਤਾ ਹੋਇਆ ਸੀ, ਉਹਨੇ ਉਹਦੇ ਕੋਲੋਂ ਪੁੱਛਿਆ ਯਾਰ ਸ਼ਹਿਰ 'ਤੇ ਮੈਂ ਵੜ ਆਇਆ, ਲੈਣਾ ਕਿੱਧਰ ਜਾਂਦੀ ਹੈ, ਕਿਹੜਾ ਰਸਤਾ ਸਟੇਸ਼ਨ ਨੂੰ ਜਾਂਦਾ। ਉਹ ਕਹਿੰਦੇ ਉਹਨੇ ਡਰਾਈਵਰ ਨੂੰ ਸਮਝਾਇਆ ਲੇਕਿਨ ਉਹਨੂੰ ਸਮਝ ਨਾ ਲੱਗੇ ਆ। ਉਹਨੇ ਕਿਹਾ ਭਾਈ ਇਸ ਤਰ੍ਹਾਂ ਕਰ ਕਿ ਮੈਂ ਟਾਂਗਾ ਤੇਰੀ ਟ੍ਰੇਨ ਦੇ ਅੱਗੇ ਲਾਉਣਾ ਅਤੇ ਤੂੰ ਮੇਰੇ ਮਗਰ ਆ ਅਤੇ ਤੈਨੂੰ ਮੈਂ ਸਟੇਸ਼ਨ, ਕਹਿੰਦਾ ਮੈਂ ਟਾਂਗੇ ਵਾਲਾ ਉਹ ਟ੍ਰੇਨ ਵਾਲੇ ਸਟੇਸ਼ਨ 'ਤੇ ਛੱਡ ਕੇ ਗਿਆ। ਯਾਨੀ ਕਿ ਇਸ ਤਰ੍ਹਾਂ ਉਹ ਇਮੈਜੀਨੇਸ਼ਨ ਦੇ ਨਾਲ ਨਾ ਉਹ ਲਾਰਜ ਵੱਡਾ ਕਰ ਦਿੰਦੇ ਸਨ। ਉਹ ਸਾਡੇ ਉਸਤਾਦ ਕਹਿੰਦੇ ਸੀ ਕੌਮੇਡੀ ਇੱਕ ਨਾ ਇੱਕ ਰਬੜ ਦੀ ਤਰ੍ਹਾਂ, ਉਹਨੂੰ ਜਿਸ ਤਰ੍ਹਾਂ ਤੁਸੀਂ ਖਿੱਚ ਸਕਦੇ ਹੋ ਖਿੱਚ ਲਓ। ਯਾਨੀ ਕਿ ਤੁਹਾਡੇ ਸਵਾਬ ਜੀ ਦੇ ਵਿੱਚ ਕੀ ਕੌਮੇਡੀ ਤੁਸੀਂ ਕੱਢ ਸਕਦੇ, ਸਿਚੁਏਸ਼ਨ ਤਾਂ ਨਿੱਕੀ ਜਿਹੀ ਹੁੰਦੀ ਹੈ ਨਾ, ਉਹ ਗੱਲ ਜਿੰਨੀ ਮਰਜ਼ੀ ਕਰੋ। ਅੱਛਾ ਸਰ, ਇੱਕ ਮੈਂ ਤੁਹਾਡਾ ਸਾਥ ਹੁਣ ਤੱਕ ਮੈਂ ਦੇਖਿਆ, ਔਰ ਮੈਂ ਜਦੋਂ ਫੀਲਡ 'ਚ ਆਇਆ ਔਰ ਉਦੋਂ ਵੀ ਉਹ ਸਾਥ ਤੁਹਾਡੇ ਨਾਲ ਮੌਜੂਦ ਸੀ ਔਰ ਹਮੇਸ਼ਾ ਇਸ ਤਰ੍ਹਾਂ ਦਾਇਮ ਔਰ ਕਾਇਮ ਰੱਖੇ ਉਸ ਸਾਥ ਨੂੰ, ਉਹ ਸ਼ੌਕਤ ਜ਼ੈਦੀ ਸਾਹਿਬ, ਹਾਂ, ਜਿਹੜੇ ਸਾਡੇ ਡਰਾਮੇ ਦੇ ਰਾਈਟਰ ਵੀ ਨੇ ਡਾਇਰੈਕਟਰ ਵੀ ਨੇ ਔਰ ਪਬਲਿਕ ਜਿਹੜੀ ਉਹਨਾਂ ਨੂੰ ਜਿਹੜਾ ਹਮ ਸਭ ਉਮੀਦ ਸੀ ਪ੍ਰੋਗਰਾਮ ਚੱਲਦਾ ਸੀ ਉਹਦੇ 'ਚ ਆਵਾਮ ਬਣ, ਮੈਂ ਉਹਨਾਂ ਨੂੰ ਆਪਣੇ ਉਸਤਾਦ ਦਾ ਦਰਜਾ ਦੇਣਾ। ਅੱਛਾ, ਅਸੀਂ ਫਸਟ ਈਅਰ 'ਚ ਅਸੀਂ ਪੜ੍ਹਦੇ ਸੀ ਅਤੇ ਉਹ ਫੋਰਥ ਈਅਰ ਉਹ ਸੀਨੀਅਰ ਸਰ। ਅੱਛਾ, ਅਤੇ ਫਸਟ ਟਾਈਮ ਮੈਂ ਉਹਨਾਂ ਨੂੰ ਦੇਖਿਆ ਕਿ ਉਹ ਸਕਿਪ ਸਾਹਮਣੇ ਰੱਖ ਕੇ ਨਾ ਡਾਇਲੋਗ ਬੋਲ ਰਹੇ ਹੈਂ, ਤੋ ਕਿਆ ਮੈਂ ਕਿਹਾ ਇਹ ਕੀ ਕਰ ਰਹੇ ਨੇ। ਅੱਛਾ, ਉਹਨਾਂ ਆਦਤ ਹੀ ਨਾ ਚਿੜੀਆ ਟੈਪ ਥੋੜ੍ਹੇ ਜਿਹਾ ਤੇਜ਼ ਤੇਜ਼। ਅੱਛਾ, ਮੈਂ ਕਿਹਾ ਇਹ ਕੀ ਕਰ ਰਹੇ, ਪਤਾ ਲੱਗਾ ਸਗਾਮੇ ਦਾ ਸਕ੍ਰਿਪਟਰ ਕਾਲਜ ਡਰਾਮਾ ਹੋਣਾ ਹੈ। ਅੱਛਾ, ਅਤੇ ਉਹਦੀ ਉਹ ਪੜ੍ਹ ਰਹੇ ਨੇ ਤੇ ਉਹ ਮੈਂ ਫਿਰ ਉਹਨਾਂ ਨੂੰ ਫੋਲੋ ਕੀਤਾ, ਫਿਰ ਉਹਨਾਂ ਕੋਲੋਂ ਮੈਂ ਸਿੱਖਿਆ ਉਹਨਾਂ ਦੇ ਮਗਰ, ਫਿਰ ਮੈਂ ਜਾਂਦਾ ਰਿਹਾ, ਫਿਰ ਘਰ ਤਸ਼ਰੀਫ ਲਿਆਉਂਦੇ ਰਹੇ, ਅੱਜ ਤੱਕ ਸਾਡਾ ਇਕੱਠਾ ਸਾਥ ਹੈ ਔਰ ਉਸ ਤਰ੍ਹਾਂ ਹੀ ਉਹਨਾਂ ਦੀ ਵਾਲਦਾ ਫਿਰ ਸਾਡੀ ਵਾਲਦਾ ਇਸ ਤਰ੍ਹਾਂ ਦੇ ਫਿਰ ਰਿਸ਼ਤੇ ਬਣ ਗਏ ਔਰ ਅੱਜ ਤੱਕ ਅਸੀਂ ਅਲਹਮਦੁਲਿਲਾ ਇਕੱਠੇ ਹਾਂ। ਅੱਛਾ, ਇਹ ਬੜੀ ਮਜ਼ੇਦਾਰ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਡੇ ਸਾਰੇ ਬੰਦੇ ਉਹਦੇ ਇੱਕ ਫੈਮਿਲੀ ਰਿਲੇਸ਼ਨ ਜੁੜੇ ਰਹੇ ਨੇ, ਜਿਸ ਤਰ੍ਹਾਂ ਕਿ ਤਾਹਰ ਨਿਸ਼ਾਦ ਹੈ ਮੇਰਾ ਬੱਚਾ, ਉਹ ਬੱਚਿਆਂ ਦੀ ਤਰ੍ਹਾਂ, ਔਰ ਮੈਂ ਦੇਖਿਆ ਕਿ ਤੁਹਾਡੇ ਨਾਲ ਲੜਦਾ ਵੀ ਬੜਾ, ਉਹ ਬਿਲਕੁਲ ਉਹ ਹੱਕ ਸਮਝਦਾ ਵੇ ਉਸ ਗੱਲ ਨੂੰ, ਨਹੀਂ ਇਸ ਤਰ੍ਹਾਂ ਨਾਰਾਜ਼ ਵੀ ਹੋ ਜਾਂਦਾ। ਉਹਦੀ ਜਿਹੜੀ ਵਾਈਫ ਹੈ ਉਹ ਮੇਰੀ ਬੇਟੀ ਹੈ, ਤੁਹਾਨੂੰ ਪਤਾ ਸਾਰਾ। ਜੀ ਬਿਲਕੁਲ, ਮੈਂ ਉਹਨਾਂ ਦੀ ਅੰਮੀ ਨੂੰ ਮਨਾਇਆ ਸੀ ਸਾਰੇ ਜਾਂਦਾ ਰਿਹਾ ਮੈਂ ਫੈਸਲਾਬਾਦ, ਅੰਮੀ ਜੀ ਮੰਨਦੇ ਨਹੀਂ ਸੀ ਸ਼ਾਦੀ ਵਾਸਤੇ ਤਾਹਰ ਸਾਹਿਬ, ਉਹ ਜਿਹੜੀ ਸਾਡੀ ਬੇਟੀ ਹੈ ਉਹਦੇ ਨਾਲ, ਫਿਰ ਉਹ ਮੰਨਦੇ, ਫਿਰ ਹੈਰੇ ਮੇਰੇ ਨਾਲ ਪਿਆਰ ਕਰ। ਅੱਛਾ, ਮੇਰੀ ਕੰਟੀਨਿਊਟੀ ਹੈਗੀ ਉਹਦੀ, ਹਾਂ, ਜਦੋਂ ਮੈਂ ਸਾਊਦੀ ਅਰਬ ਜਾਂਦਾ ਨਾ ਤਾਂ ਉੱਥੋਂ ਦੀ ਕੋਈ ਨਾ ਕੋਈ ਗੱਲ ਮੈਂ ਉਹਨੂੰ ਦੱਸਣਾ। ਮਸਲਾਂ ਮੈਂ ਕਿਹਾ ਯਾਰ ਮੈਂ ਅਸੀਂ ਅਹਿਰਾਮ ਬਣੇ ਅਤੇ ਬੱਸ 'ਚ ਬੈਠੇ ਅਤੇ ਉਹ ਬੱਸ ਆ ਜਿਹੜਾ ਉਹਦੇ ਕੋਲ ਉਹ ਜਿਹੜਾ ਹੁੰਦਾ ਸਾਹਮਣੇ ਟੀ ਵੀ ਉਹਦੇ 'ਤੇ ਉਹ ਕੋ ਫਿਲਮ ਲਾਏ ਤੇ ਸੀ, ਕਿਹਾ ਯਾਰ ਇਹ ਕਿੰਨੀ ਬੁਰੀ ਗੱਲ ਕਿ ਇਹਨੇ ਫਿਲਮ ਲਾਈ ਹੈ। ਉਹਨਾਂ ਦੇ ਟਾਈਟਲ ਚੱਲ ਰਹੇ ਨੇ ਠੱਕ ਠੱਕ, ਅਤੇ ਜਦੋਂ ਉਹ ਟਾਈਟਲ ਖਤਮ ਹੋਣੇ ਤਾਂ ਦੇਖਿਆ ਕਿੰਨੇ ਬੜੇ ਬੰਦੇ ਵੁਜ਼ੂ ਕਰਨ ਜਾ ਰਹੇ ਨੇ, ਕਿੰਨੇ ਬੜੇ ਮਸਵਾ। ਮੈਂ ਕਿਹਾ ਤਾਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਮੈਨੂੰ ਗਲਤ ਫਹਿਮੀ ਹੋਈ, ਉਹ ਬੜਾ ਮੈਂ ਚਿੜੀਆ ਘਰ ਦੇਖਣਗੇ ਜੱਦੇ ਕੋ ਸਕੂਲ, ਉੱਥੇ ਬੱਚੇ ਲੈਣ ਆ ਨਿੱਕੇ ਬੱਚੇ ਲੈਣ ਚਾਹੀਦੇ, ਅਤੇ ਉਹਨੂੰ ਟੀਚਰ ਨੂੰ ਚਾਹੀਦਾ ਨਾ ਵੀ ਇਹ ਸ਼ੇਰ ਹੈ, ਇਹ ਚੀਤਾ ਹੈ, ਇਹ ਬਿਨਵਾਨ, ਅਤੇ ਉਹਨਾਂ ਨੂੰ ਪੜ੍ਹਾ ਰਹੀ ਹੈ ਲੱਭੈਕ ਲੱਭੈਕ ਲੱਭ। ਮੈਂ ਕਿਹਾ ਯਾਰ ਛੋਟੇ ਬੱਚੇ ਨੇ ਅਤੇ ਇਹਨਾਂ ਨੂੰ, ਲੇਕਿਨ ਉਹ ਮੈਂ ਫਿਰ ਦੱਸਿਆ ਕਿ ਇੱਥੇ ਛੋਟੇ ਬੱਚਿਆਂ ਨੂੰ ਵੀ ਮਜ਼ਹਬੀ ਤਾਲੀਮ ਹਰ ਜਗ੍ਹਾ ਦਿੱਤੀ ਜਾਂਦੀ ਹੈ। ਵਾਹ ਵਾਹ ਵਾਹ, ਯਾਨੀ ਕਿ ਜਿਹੜੀਆਂ ਕਰਦੇ ਹੈਰਾਨ, ਲੇਕਿਨ ਉੱਥੇ ਵੀ ਉਹਨਾਂ ਨੂੰ ਅੱਲਾਹ ਦਾ ਜ਼ਿਕਰ ਕਰਾਇਆ ਜਾ ਰਿਹਾ ਔਰ ਅੱਲਾਹ, ਮੈਂ ਉਹ ਵੀ ਬੜਾ ਖੁਸ਼, ਬੜਾ ਹੀ ਖੁਸ਼ ਹੁੰਦਾ ਜਦੋਂ ਵੀ ਜਾਣਾ ਦੱਸਣਾ ਤੇ
ਉੱਥੋਂ ਫਿਰ ਤੜਫ ਲੈ ਕੇ ਮੈਂ ਕਦੋਂ ਜਾਵਾਂਗਾ ਬੜਾ ਤਲਖ ਔਰ ਤੁਰਸ਼ ਹੈ ਲੇਕਿਨ ਦਿਲ ਦਾ ਬਹੁਤ ਚੰਗਾ ਹੈ ਮਿੱਠਾ ਠਾ ਕਰਕੇ ਨਾ ਗੱਲ ਵੀ ਸਿੱਧੀ ਕਰ ਦਿੰਦਾ ਆਸਫ ਇਕਬਾਲ ਹੋਰ ਕੌਣ ਇੱਕੋ ਹੀ ਹੈ ਠੰਡਾ ਮਿੱਠਾ ਤੱਤਾ ਕੌੜਾ ਤੱਤਾ ਕੌੜਾ ਥੋੜੇ ਦਿਨ ਬਾਅਦ ਹੋਏ ਜਵਾਹਰ ਸਾਹਿਬ ਤੇ ਬਲੀ ਅੱਲਾ ਨੇ ਫੀਲਡ ਤੇ ਮੈਂ ਤੇ ਉਂਝ ਹੱਸਣ ਡਿਆ ਮੈਂ ਕਿਹੋ ਜਿਹਾ ਹੱਸਣਾ ਹੁਣ ਗਿਆ ਬਾਹਰ ਗਿਆ ਹਾਂ ਇੰਗਲੈਂਡ ਗਿਆ ਮੈਂ ਫੋਨ ਕਰਕੇ ਪੁੱਛਿਆ ਮੈਂ ਕਿਹਾ ਤੂੰ ਸੁਣਿਆ ਤੂੰ ਇਤਿਆਤ ਨਹੀਂ ਕਰ ਰਿਹਾ ਦਿਲ ਤਾਂ ਤੈਨੂੰ ਪ੍ਰੋਬਲਮ ਹੈ ਉਹ ਇੱਥੇ ਵੀ ਨਸੀਂ ਤਾਂ ਕਹੀ ਜਾ ਰਹੇ ਹੋ ਫਿਰ ਨਮਾਜ਼ਾਂ ਦਾ ਤਰੀਕਾ ਪੁੱਛਣ ਡਿਆ ਸੀ ਦੋ ਦਿਨ ਪਹਿਲਾਂ ਸਾਰੇ ਫਿਰ ਪਿਆਰੇ ਏਡੇ ਅੱਛਾ ਉਹਨੇ ਨਾ ਆਸਫ ਇਕਬਾਲ ਨੂੰ ਤੁਸੀਂ ਕਦੀ ਵੈਸੇ ਚੂੰਕਿ ਲੋਕ ਤਾਂ ਪਿਆਰ ਨਾਲ ਕਹਿੰਦੇ ਨੇ ਤੁਸੀਂ ਕਦੀ ਕਿਹਾ ਕਿ ਉਹ ਫੀਨੇ ਗੱਲ ਸੁਣ ਨਹੀਂ ਮੈਂ ਨਹੀਂ ਕਹੇ ਤੁਸੀਂ ਨਹੀਂ ਕਦੀ ਕਿਹਾ ਇੱਕ ਵਾਰੀ ਕਹਿ ਕੇ ਤਾਂ ਵੇਖੋ ਇੱਕ ਵਾਰੀ ਫਿਰ ਕੀ ਉਹਦਾ ਰੱਦੇ ਅਮਲ ਹੁੰਦਾ ਤੁਹਾਡੇ ਨਾਲ ਨਹੀਂ ਜਿਵੇਂ ਮਾਵਾਂ ਨਹੀਂ ਹੁੰਦੀਆਂ ਉਹਦੀ ਤਾਂ ਮੈਨੂੰ ਮਾਂ ਕਹਿੰਦੇ ਮਾਂ ਫਿਰ ਉਹ ਨਹੀਂ ਕਹਿੰਦੀ ਨਹੀਂ ਕਹਿੰਦੀ ਉਹਨਾਂ ਤੇ ਉਹ ਨੱਕ ਉਹਦਾ ਸੋਹਣਾ ਲੱਗਦਾ ਮੈਂ ਕਦੀ ਵੀ ਉਹਨਾਂ ਨੂੰ ਕਿਹਾ ਮੈਂ ਡਰਾਮੇ 'ਚ ਵੀ ਨਹੀਂ ਕਦੀ ਕਿਹਾ ਵਾਹ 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 ਕਿਉਂਕਿ ਹੁਣ ਫਿਰ ਆਪਣੇ ਹੋਏ ਤੇ ਫਿਰ ਮੈਂ ਉਹਨੂੰ ਇੱਥੇ ਨਹੀਂ ਕਹਿ ਨਹੀਂ ਕਹਿ ਸਕਦਾ ਤੁਸੀਂ ਕਹਿ ਰਹੇ ਹੋ ਮੇਰੇ ਮੂੰਹ ਨਿਕਲਣ ਲੱਗਾ ਸੀ ਇਹੀ ਮਚਾ ਰਿਹਾ ਸੀ ਕਿ ਤੁਹਾਡੇ ਮੂੰਹ ਨਿਕਲ ਆਵੇ ਲੇਕਿਨ ਮਾਂ ਹੈ ਨਾ ਵਾਹ ਇਹੀ ਕਿੱਥੇ ਆਦ ਦਾ ਨਾਂ ਹੈ ਅੱਛਾ ਤੇ ਕੋਡੂ ਦੀ ਵੀ ਬੜੀ ਉਹਨੇ ਜ਼ਿੰਦਗੀ ਆਸਫ ਇਕਬਾਲ ਨੇ ਕਈ ਵਾਰੀ ਉਹਨੂੰ ਤੇ ਉਹਨੇ ਤੇ ਨਈਮ ਕਸ਼ਮੀਰੀ ਸਾਹਿਬ ਜਿਹੜੇ ਨਵਾਜ਼ ਸ਼ਰੀਫ ਬਣਦੇ ਨੇ ਅਮਸਰ ਦੇ ਵਿੱਚ ਤੇ ਬੜੇ ਪੁਰਾਣੇ ਸਟੇਜ ਦੇ ਸ਼ੁਰੂ ਜੀ ਮੇਰੇ ਕੋਲ ਆ ਗਏ ਸੀ ਨਾ ਨਈਮ ਕਸ਼ਮੀਰ ਹਾਂ ਉਦੋਂ ਨਈਮ ਬੱਟ ਦੇ ਨਾਂ ਤੇ ਆਏ ਸੀ ਰਾਹਬ ਨਈਮ ਬੱਟ ਮੈਨੂੰ ਕਹਿੰਦੇ ਤੁਸੀਂ ਮੇਰੇ ਉਸਤਾਦ ਬਣੋਗੇ ਜਾਂ ਪਿਓ ਬਣੋਗੇ ਅੱਛਾ ਮੈਂ ਕਿਹਾ ਤੂੰ ਜੋ ਮਰਜ਼ੀ ਬਣਾ ਲੈ ਚਲੋ ਫਿਰ ਤੁਹਾਨੂੰ ਉਸਤਾਦ ਬਣਾ ਤੇ ਉਹ ਫਿਰ ਪਹਿਲਾ ਡਰਾਮਾ ਵੀ ਮੈਂ ਆਣ ਗਿਆ ਮੈਂ ਤੇ ਉਹਨਾਂ ਦੀ ਉਹਦੀ ਅੰਮੀ ਕੋਲੋਂ ਅਸੀਂ ਮੇਰਾ ਪੂਰਾ ਪੂਰਾ ਰਮਜ਼ਾਨ ਰੋਟੀਆਂ ਖਾਧੀਆਂ ਵਾਹ ਵਾਹ ਪੂਰਾ ਰਮਜ਼ਾਨ ਵਾਹ ਤੁਹਾਨੂੰ ਪਤਾ ਮੈਂ ਹਮੇਸ਼ਾ ਤਲਕਾਤ ਇਹੋ ਜਿਹੇ ਬਣਾ ਹਾਂ ਐਸੇ ਕਰੇ ਅੱਛਾ ਜਦੋਂ ਇਹ ਜ਼ਿਕਰ ਛੜਿਆ ਨਈਮ ਕਸ਼ਮੀਰੀ ਸਾਹਿਬ ਦਾ ਨਈਮ ਭੱਟ ਸਾਹਿਬ ਵੀ ਮੇਰੇ ਜ਼ਿਹਨ 'ਚ ਆ ਗਿਆ ਨਈਮ ਭੱਟ ਸਾਹਿਬ ਦੇ ਪ੍ਰੋਡਿਊਸਰ ਵੀ ਰਹੇ ਐਕਟਰ ਵੀ ਰਹੇ ਫਿਰ ਮਾਸ਼ਾਅੱਲਾ ਤਬਲੀਗ ਐਸੇ ਬੜੇ ਨਾਮਵਰ ਮੁਬੱਲਗ ਨੇ ਮਾਸ਼ਾਅੱਲਾ ਮਾਸ਼ਾਅੱਲਾ ਮੈਂ ਸੁਣਨਾ ਉਹਨਾਂ ਨੂੰ ਔਰ ਕਿਆ ਅੱਲਾ ਪਾਕ ਨੇ ਕਰ ਮੇਰੇ ਨਾਲ ਉਂਝ ਹੀ ਪਿਆਰ ਤੇ ਉਂਝ ਹੀ ਸ਼ਰਾਰਤਾਂ ਤੇ ਉਂਝ ਹੀ ਸਾਰਾ ਕੁਝ ਇੱਕ ਵਾਰੀ ਮੈਂ ਵਿਗ ਲਾ ਬੈਠਾ ਉਹਨਾਂ ਨੇ ਉਹ ਮੈਨੂੰ ਜੁਗਤ ਕੀਤੀ ਅੱਛਾ ਮੇਰਾ ਦਿਲ ਗਿਆ ਮੈਂ ਰੋਵਾਂ ਉਹ ਤੂੰ ਤੇ ਉਹ ਲੱਗ ਰਿਹਾ ਉਹ ਤੂੰ ਅੱਛਾ ਉਹਨਾਂ ਦਾ ਵੀ ਜਿਹਨੂੰ ਪੰਜਾਬੀ ਕਹਿੰਦੇ ਬੜਾ ਪਾਡਾ ਸਟਾਈਲ ਸੀ ਠਾ ਕਰਕੇ ਗੱਲ ਕਰਦੇ ਸਨ ਨਹੀਂ ਐਂਟਰੀ ਬੜਾ ਖੂਬਸੂਰਤ ਤਬਲੀਗ ਚ ਗਿਆ ਨੇ ਤੇ ਬੜੀ ਵੱਡੀ ਕਲੈਪ ਆਉਣ ਲੱਗ ਪਈ ਸੀ ਐਂਟਰੀ ਹਾਂਜੀ ਹਾਂਜੀ ਚੰਗੇ ਉਮਰ ਸ਼ਰੀਫ ਸਾਹਿਬ ਨਾਲ ਉਹਨਾਂ ਦਾ ਹੋ ਗਿਆ ਸੀ ਬੜਾ ਉਮਰ ਸ਼ਰੀਫ ਸਾਹਿਬ ਦਾ ਵਸੀਮ ਅਬਾਸ ਦੇ ਨਾਲ ਸ਼ਿਵਾਸਾ ਸਾਹਿਬ ਦੇ ਨਾਲ ਸ਼ੋਕੀ ਖਾਨ ਸਾਹਿਬ ਦੇ ਨਾਲ ਉਹਦਾ ਇੱਕ ਬੜਾ ਉਹ ਹਸੀਨ ਇੰਤਜ਼ਾਰ ਸੀ ਉਹਨਾਂ ਦਾ ਤੇ ਅੱਛਾ ਉਹ ਨਈਮ ਕਸ਼ਮੀਰੀ ਸਾਹਿਬ ਤੇ ਉਹ ਤਬਲੀਗ ਜਮਾਤ ਦੇ ਨਾਲ ਨਈਮ ਭੱਟ ਸਾਹਿਬ ਔਰ ਇੱਥੋਂ ਅਸੀਂ ਅਗਰ ਆਈਏ ਅਸੀਂ ਆਬਦ ਭੱਟ ਸਾਹਿਬ ਵੱਲ ਸ਼ਰਾਰਤ ਬਾਹਰ ਵੀ ਸ਼ਰਾਰਤ ਉੱਥੇ ਵੀ ਸ਼ਰਾਰਤ ਤੇ ਸ਼ਰਾਰਤ ਇੱਕਦਮ ਪਤਾ ਲੱਗਾ ਜੀ ਤੂੰ ਤਬਲੀਗ ਚਲੇ ਗਏ ਮਾਸ਼ਾਅੱਲਾ ਏਡੀ ਖੂਬਸੂਰਤ ਦਾੜੀ ਤੇ ਪਗੜੀ ਤੇ ਮੈਂ ਹੈਰਾਨ ਹੋ ਗਿਆ ਮੈਂ ਕਿਹਾ ਇੱਕਦਮ ਐਂ 100 ਦੀ ਸਪੀਡ ਤੇ ਐਂ ਟਰਨ ਮਾਰਿਆ ਤੇ ਫਿਰ ਐਂਡ ਤੀਕਰ ਜਦੋਂ ਫੌਤ ਹੋਏ ਨੇ ਨਾ ਉਦੋਂ ਵੀ ਬੁੱਲ ਹਿਲਦੇ ਸੀ ਅੱਛਾ ਜੀ ਹਾਂ ਤੇ ਬਾਜੀ ਨੇ ਕਿਹਾ ਕਿ ਦੇਖ ਲੈ ਤੇਰੇ ਭਾਈ ਨੇ ਦੇਖ ਲੈ ਬੁੱਲ ਹਿਲ ਰਿਹਾ ਅੱਲਾ ਦਾ ਜ਼ਿਕਰ ਹਾਂ ਐਸਾ ਜ਼ਿਕਰ ਕਿ ਉਹ ਤੇ ਮੈਨੂੰ ਫੌਤ ਹੋਣ ਤੋਂ ਕੋ 15 ਕੁ ਦਿਨ ਪਹਿਲੇ ਬੁਲਾਇਆ ਕਿ ਯਾਰ ਆ ਮੇਰੇ ਕੋਲ ਤੇ ਬੜਾ ਕਰਜ਼ਾ ਹੈ ਤੇ ਤੇਰਾ ਮਸ਼ਵਰਾ ਕਰਨਾ ਉਹ ਮੈਂ ਤੁਹਾਨੂੰ ਤਾਂ ਅਕਲ ਨਹੀਂ ਮੈਂ ਸਮਝਾ ਰਿਹਾ ਮੈਨੂੰ ਕਹਿਣ ਲੱਗਾ ਤੂੰ ਮੇਰੀ ਹੈਲਪ ਨਾ ਬੱਬੇ ਜ਼ਹਿਨ ਚ ਆ ਗਿਆ ਮੇਰੇ ਬਿਲਕੁਲ ਕਿ ਹੈਲਪ ਵਾਸਤੇ ਤੋ ਮੈਂ ਇੱਕ ਦਿਨ ਦੋ ਦਿਨ ਫਿਰ ਫੋਨ ਕੀਤਾ ਤੂੰ ਆਇਆ ਕਿਉਂ ਨਹੀਂ ਮੈਂ ਕਿਹਾ ਯਾਰ ਫਿਰ ਕੀ ਹੋਇਆ ਦਿਲ 'ਚ ਕਿਹਾ ਮੈਂ ਕਿਹਾ ਯਾਰ ਜੇ ਕਹਿ ਵੀ ਦੇਣ ਤਾਂ ਭਾਈ ਨੇ ਕਿਹਨੂੰ ਕਹੀਦਾ ਮੈਂ ਚਲਾ ਗਿਆ ਅਤੇ ਲਿਫਾਫੇ ਬਣਾ ਕੇ ਨਾ ਕਿੰਨੇ ਬੜੇ ਬੈਠੇ ਅੱਛਾ
ਇਹਦੇ 'ਚ ਇੰਨੇ ਪੈਸੇ ਨੇ ਫਲਾਣੇ ਨੂੰ ਪਹੁੰਚਾਉਣੇ ਨੇ, ਇਹਦੇ ਇੰਨੇ ਪੈਸੇ ਨੇ ਉਹਨੂੰ ਪਹੁੰਚਾਉਣੇ ਨੇ, ਇਹਦੇ ਇੰਨੇ ਪੈਸੇ ਨੇ ਉਹਨੂੰ ਪਹੁੰਚਾਉਣੇ ਨੇ, ਅਤੇ ਉਹਨਾਂ ਤਰੀਕੇ ਕਿ ਮੈਂ ਹੁਣ ਦੁਨੀਆ ਤੋਂ ਚਲੇ ਜਾਣਾ ਅਤੇ ਤੁਹਾਡਾ ਮੇਰਾ ਕਲੀਅਰ। ਵਾਹ, ਕੀ ਕਰ ਰਹੇ ਹੋ ਤੁਸੀਂ, ਛਾੜਿਆ ਕਰੋ। ਮੈਂ ਦੇ ਕੇ ਆਇਆ ਅਤੇ ਮੈਂ 8 ਦਿਨ ਬਾਅਦ ਫੋਟ ਹੋ। ਐਸੇ ਬਸ ਐਸੇ ਹੀ ਉਹ ਜਦੋਂ ਉਹ ਤਬਲੀਗੀ ਜਮਾਤ ਬਾਕਾਇਦਾ ਉਹਨਾਂ ਦਾ ਰਜੂ ਹੋਇਆ ਔਰ ਬਿਲਕੁਲ ਹੀ ਇਹ ਕੰਮ ਵੰਮ ਛੱਡ ਕੇ ਉਹ ਸਾਰੀ ਉੱਥੇ ਹੀ ਉਹਨਾਂ ਨੇ ਆਪਣੇ ਡਿਊਟੀ ਦਿੱਤੀ ਤਬਲੀਗ ਦੀ, ਬੜੀ ਸੋਹਣੀ। ਔਰ ਉਸ ਤੋਂ ਪਹਿਲੇ ਦੇ ਜਿਹੜੇ 4-5 ਸਾਲ ਨੇ ਨਾ, ਮੇਰਾ ਉਂਝ ਤਾਂ ਜ਼ਿੰਦਗੀ 'ਚ ਇੰਨਾ ਨਹੀਂ ਉਹਨਾਂ ਨਾਲ ਰਿਹਾ, ਲੇਕਿਨ ਉਹ 4-5 ਸਾਲ ਅਸੀਂ, ਯਾਨੀ ਕਿ ਮੈਂ ਇਸਮਾਇਲ ਸ਼ਾਹ ਸਾਹਿਬ ਅੱਲਾ ਜਨਤਾ 'ਚ ਘਾਲ ਕਰੇ, ਸ਼ਾਨ ਤੁਕੀਰ ਨਾਸਰ, ਸੁਹੇਲ ਖਾਨ ਆਪਣਾ ਆਹਦ ਆਦਿ ਆਪਣਾ, ਤੁਹਾਡਾ ਬਹੁਤ ਪਿਆਰ ਰਹੇ, ਆਦਿ ਦਾ ਬੜਾ ਨਾਈਸ ਮੇਰਾ। ਅੱਜ ਕੱਲ੍ਹ ਕਿੱਥੇ ਨੇ? ਅੱਜ ਕੱਲ੍ਹ ਤਾਂ ਮਾਸ਼ਾਅੱਲਾ ਸੀਰੀਅਲਾਂ ਵਗੈਰਾ ਬਣਾ ਰਹੇ ਨੇ, ਔਰ ਆਪਣਾ ਪ੍ਰੋਡਕਸ਼ਨ ਹਾਊਸ ਹੈ, ਫੈਜ਼ੇ ਆਲਮ ਪ੍ਰੋਡਕਸ਼ਨ ਹਾਊਸ ਹੈ, ਬਲਕਿ ਪਿੱਛੇ ਉਹਨਾਂ ਦੀ ਸੀਰੀਅਲ ਪਾਰਟੀ ਚੌਕ ਮਾਹੀ ਚੱਲ ਰਹੀ ਹੈ ਉਹਨਾਂ ਦੀ। ਅੱਛਾ, ਹਾਂ, ਬੜੇ ਵੱਡੇ ਸੀਰੀਅਲ ਜਿਹੜੇ ਕਿ ਜੀਓ ਦੇ ਉੱਤੇ, ਇੱਧਰ ਉੱਧਰ ਵਪਾਰ ਉਹਨਾਂ ਦਾ ਜੀਓ 'ਤੇ ਚੱਲੇ ਆ, ਟੈਲੀਫਿਲਮ, ਔਰ ਸੁਹੇਲ ਟੋਨੀ ਸਾਹਿਬ ਡਾਇਰੈਕਟ ਕਰਦੇ ਨੇ ਔਰ ਉਹ ਪ੍ਰੋਡਿਊਸ ਕਰਦੇ ਨੇ, ਖੁਦ ਐਕਟ ਵੀ ਕਰਦੇ ਨੇ, ਮਾਸ਼ਾਅੱਲਾ ਬਿਹਤਰੀਨ ਸਿਲਸਿਲਾ ਉਹਨਾਂ ਦਾ। ਅੱਛਾ, ਅਤੇ ਸਰਦਾਰ ਕਮਾਲ ਇਹ ਪੂਰਾ ਹੀ ਗਰੁੱਪ ਹੁੰਦਾ ਸੀ ਜਿਹਦੇ 'ਚ ਆਬਦ ਬੱਟ ਸਾਹਿਬ ਅਤੇ ਸ਼ਰਾਰਤੀ ਗਰੁੱਪ, ਸ਼ਾਨ ਦੀਆਂ ਵੀ ਉਦੋਂ ਫਿਲਮਾਂ ਫੁਲਮਾਂ ਕੁਛ ਫਲਾਪ ਹੋਈਆਂ ਸਨ ਅਤੇ ਉਹ ਵੀ ਵਿਹਲਾ ਸੀ, ਅਤੇ ਮੈਂ ਉਹਨੂੰ ਉੱਥੇ ਬਣਾਈ ਸੀ। ਕ੍ਰਿਕਟ ਅਸੀਂ ਖੇਡਦੇ ਹੁੰਦੇ ਸਾਂ ਸਾਰੇ ਹੀ, ਫਲੋਪ 11 ਜੀ ਉਹਦਾ ਨਾਂ ਹੀ ਸੀ ਕਿ ਫਲੋਪ 11, ਜਿਹੜਾ ਜਿਹੜਾ ਫਲੋਪ ਹੋਈ ਜਾ ਰਿਹਾ ਵੀ ਉਹ ਉਸ 11 ਚ ਆ ਰਿਹਾ। ਉਹਦੇ 'ਚ ਮੈਂ ਦੱਸਦਾ ਕਿ ਜਿਹੜਾ ਜਿਹੜਾ ਕੋਈ ਕੰਮ ਘਟੇ ਹੈ ਜਿਹਦੇ 'ਚ ਕਾਫੀ ਹੀਰੋ ਨੇ ਆਪਣੇ ਬਹਰਹਾਲ। ਅਤੇ ਅੱਛਾ, ਗੱਲ ਕਿੱਧਰ ਦੀ ਕਿੱਧਰ ਨਿਕਲ ਜਾਂਦੀ, ਸਾਰੀਆਂ ਤੇ ਆਪਣੇ ਦੋਸਤ, ਸਾਰੀਆਂ ਤੇ ਆਪਣੀਆਂ ਰੂਹਾਂ ਨੇ। ਅਗਰ ਹੁਣ ਅਸੀਂ ਇਹਨਾਂ ਕਸ਼ਮੀਰੀ ਭਰਾਵਾਂ ਦਾ ਜ਼ਿਕਰ ਕਰਦੇ ਕਰਦੇ ਅਗਰ ਖਾਲਦ ਮੋਇਨ ਬੱਟ ਸਾਹਿਬ ਦਾ ਜ਼ਿਕਰ ਅਸੀਂ ਨਾ ਕੀਤਾ ਤਾਂ ਤੁਹਾਡੇ ਤੋਂ ਪਹਿਲੇ ਮੇਰੇ ਗਿਰੇਬਾਨ ਨੂੰ ਹੱਥ ਪੈਣਾ, ਉਹਨੂੰ ਸੋਚ ਸਕਦਾ ਮੇਰੀ ਕਮੀਜ਼ ਫਟ ਜਾਵੇ। ਅਤੇ ਇਸ ਕਰਕੇ ਖਾਲਦ ਮੋਇਨ ਬੱਟ ਸਾਹਿਬ ਦੇ ਮੁਤਲਕ, ਖਾਲਦ ਮੋਇਨ ਬੱਟ ਸਾਹਿਬ ਦੇਖੋ ਨਾ, ਹੁਣ ਮੈਂ ਇੰਨੇ ਪਿਆਰੇ ਨੇ ਸਾਰੇ, ਇਹਨਾਂ ਦੀ ਸ਼ਾਦੀ ਵੀ ਮੈਂ ਹੀ ਕਰਵਾਈ ਸੀ। ਅੱਛਾ, ਭੈਣ ਮੇਰੀ ਇਸ ਤਰ੍ਹਾਂ ਹੀ। ਅਤੇ ਪਰਸੋਂ ਜਦੋਂ ਮੈਂ ਕਿਹਾ ਸੀ ਮਾਸ਼ਾਅੱਲਾ ਬੱਚੀ ਦੀ ਸ਼ਾਦੀ, ਅਲਹਮਦੁਲਿਲਾ, ਮੈਂ ਐਡਾ ਖੁਸ਼ ਹੋਇਆ। ਮੈਂ ਕਿਹਾ ਜਿਹੜਾ ਮੈਂ ਬੂਟਾ ਲਾਇਆ ਸੀ ਅੱਲਾ ਪਾਕ ਉਹਨੂੰ ਐਸਾ ਐਸਾ ਸੋਹਣਾ ਪਾ, ਅਤੇ ਲੜਾਕੇ ਤੇ ਉਹਨੇ ਹਟ ਦੇਣਾ। ਨਹੀਂ, ਉਹ ਲੜਾਈ ਤਾਂ ਕਸ਼ਮੀਰੀ ਉੱਤੋਂ ਲੜਾਕੇ ਇਹੋ ਜਿਹਾ ਕੇ ਕਿਆ ਕਹਿਣਾ, ਬਿਲਕੁਲ ਆਬਦ ਕਸ਼ਮੀਰੀ ਸਾਹਿਬ ਹੋ ਗਏ ਸਾਡੇ ਗੁੱਲੂ ਬਾਦਸ਼ਾਹ। ਬਹੁਤਾ ਤਗੜਾ ਤੇ ਨਹੀਂ, ਹੱਥ ਛੁੱਟਦੇ ਨੇ ਗਾ ਜਵਾਦ, ਹੁਣ ਮੈਂ ਕਹਿੰਦੇ ਕਸ਼ਮੀਰੀ ਸਾਹਿਬ ਕੁਛ ਨੀ ਹੈਗਾ, ਲੇਕਿਨ ਉਹ ਗੱਲ ਇੰਝ ਹੁੰਦੀ ਸੀ ਕਿ ਪੂਰਾ ਲਾਹੌਰ ਦੇ ਮਾਲਕ ਨੇ ਔਰ ਉਹਨਾਂ ਨੇ ਰਜ਼ਵਾਨ ਨਾਕ ਨਾ, ਤੇ ਉਹਨਾਂ ਨੂੰ ਡਰਾਮਾ ਕਰਾਉਂਦੇ ਸਨ ਰਜ਼ਵਾਨ ਨਾਕ ਨੂੰ। ਇੱਕ ਐਸੀ ਵੀ ਡੇਟ ਆਈ ਤੇ ਰਜ਼ਵਾਨ ਨਾਕ ਨੂੰ ਕਹਿ ਰਹੇ ਆਬਦ ਸਾਹਿਬ ਐਸੀ ਐ ਡੇਟ ਵਿਹਲੇ ਹੀ ਰਹਿਣਾ, ਉਹ ਕਹਿੰਦੇ ਅਗਲੇ ਮੈਨੂੰ ਨੀ ਬੁੱਕ ਕਰਨ ਡੇ, ਤੈਨੂੰ ਕਿੱਥੋਂ ਕਰ, ਯਾਨੀ ਕਿ ਸਿੱਧੀ ਗੱਲ ਉਹਨਾਂ ਨੇ ਕਰਨੀ। ਘੋੜੀ ਚੜਿਆ, ਕਿਉਂਕਿ ਬਹੁਤ ਸਾਰੀਆਂ ਐਸੀਆਂ ਸ਼ਾਦੀਆਂ ਵੀ ਨੇ, ਜਿਸ ਤਰ੍ਹਾਂ ਪਰਵੇਜ਼ ਰਜ਼ਾ ਸਾਹਿਬ ਹੋ ਗਏ ਆਪਣੀ ਉਹ ਬੱਚੀ ਉਫਾ ਕੇ, ਉਧਰ ਸ਼ਾਦੀ ਹੋਈ ਇਸ ਤਰ੍ਹਾਂ ਭੈਣ ਸਾਡੀ, ਔਰ ਇਹ ਸ਼ਾਦੀਆਂ ਤੁਸੀਂ ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਸ਼ੁਕਰ ਹੋਈਆਂ, ਮੇਰੇ ਸਾਹਮਣੇ ਹੋਈਆਂ ਔਰ ਮੇਰੀ ਸ਼ਮੂਲੀਅਤ ਰਹੀ ਕਿ ਫੀਲਡ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸ਼ਾਦੀਆਂ ਨੇ ਜਿਹੜੀਆਂ ਜਵਾਜ਼ ਸਾਹਿਬ ਨੇ ਯਾਨੀ ਕਿ ਇਸੇ ਤਰ੍ਹਾਂ ਹੀ ਵਿੱਚ ਬੈਠ ਕੇ ਜਿਹਦੇ ਵਿੱਚ ਸਾਡੀਆਂ ਉਹ ਭੈਣਾਂ ਜਿਹੜੀਆਂ ਪਰਫੋਰਮ ਕਰ ਰਹੀਆਂ ਸਨ, ਔਰ ਇਸ ਤਰ੍ਹਾਂ ਹੀ ਉਦੋਂ ਬੜਾ ਰਿਵਾਜ਼ ਹੁੰਦਾ ਸੀ ਕਿ ਆਪਸ ਦੇ ਵਿੱਚ ਸ਼ਾਦੀਆਂ ਇਸ ਤਰ੍ਹਾਂ ਕਰਦੇ ਸਿਲਸਿਲਾ ਰਹਿਣਾ। ਅੱਛਾ ਜੀ, ਅਗਰ ਜੇ ਅਸੀਂ ਉਹਨੂੰ ਉਸਤਾਦਜ਼ਾ ਵੱਲ ਆਈਏ ਤੇ ਫਿਰ ਅਰਫਾਨ ਖੁਸਰ ਸਾਹਿਬ, ਬਿਲਕੁਲ, ਖਾਲਦ ਅਬਾਸ ਡਾਰ ਸਾਹਿਬ, ਠੀਕ ਹੈ ਨਾ, ਫਿਰ ਉਸਮਾਨ ਪੀਰਜ਼ਾਦਾ ਸਾਹਿਬ, ਖਿਆਮ ਸਰਦੀ ਸਾਹਿਬ, ਠੀਕ ਹੈ, ਔਰ ਸਾਡੇ ਉਸਤਾਦ ਫਿਰਦੌਸ ਜਮਾਲ ਸਾਹਿਬ, ਠੀਕ ਹੈ, ਔਰ ਉਹਨਾਂ ਦੇ ਵਿੱਚ ਵਸੀਮ ਅਬਾਸ ਸਾਹਿਬ, ਮੇਰੇ ਉਸਤਾਦਾਂ ਦੇ ਵਿੱਚ, ਕਿਉਂਕਿ ਮੈਂ ਨਾ ਅਸੀਂ ਜਦੋਂ ਮੈਂ ਨਵਾਂ ਨਵਾਂ ਆਇਆ ਨਾ ਸਟੇਜ ਦੇ ਉੱਤੇ ਤਾਂ ਬੜੀ ਮੁਸ਼ਕਲ ਆਉਂਦੀ ਸੀ ਮੈਨੂੰ ਜੁਗਤ ਜੁਗਤ ਕਾਮੇਡੀ ਕਰਨ ਲਈ, ਫਿਰ ਮੈਂ ਬੱਬੂ ਬਰਾਲ ਸਾਹਿਬ ਨੂੰ ਬਹੁਤ ਵਾਚ ਕੀਤਾ,
ਵਸੀਮ ਅਬਾਸ ਸਾਹਿਬ ਨੂੰ ਉਹਨਾਂ ਨਾਲ ਕੰਮ ਕਰਨ ਦਾ ਵੀ ਮੈਨੂੰ ਇਤਫਾਕ ਹੋਇਆ ਕਿ ਬਹੁਤ ਜ਼ਿਆਦਾ ਮੈਂ ਉਹਨਾਂ ਨੂੰ ਅਬਜ਼ਰਵ ਕੀਤਾ। ਵਸੀਮ ਸਾਹਿਬ ਵਾਹਿਦ ਫਨਕਾਰ ਹੈ ਜਿਹਨੇ ਉਮਰ ਸ਼ਰੀਫ ਨੂੰ ਲੈ ਕੇ ਤੁਰੇ ਨੇ। ਹਾਂ, ਉਹ ਸਿੰਗਲ ਤੁਰਦੇ ਹੁੰਦੇ ਸੀ, ਬਿਲਕੁਲ ਅੱਲਾ ਵਖੇ ਉਹ ਸਿੰਗਲ ਤੁਰਦੇ ਸੀ ਸਿੰਗਲ ਦੇ। ਇਹ ਵਾਹਿਦ ਵਸੀਮ ਸਾਹਿਬ ਅਬਾਸ ਸਾਹਿਬ ਨੇ ਜਿਹਨਾਂ ਨੂੰ ਮੈਂ ਜਵਾਦ ਵਸੀਮ ਕਹਿਣਾ ਤੇ ਉਹ ਮੈਨੂੰ ਵਸੀਮ ਅਬਾਸ ਕਹਿਣਾ। ਇਹ ਮੈਂ ਤੁਹਾਨੂੰ ਦੱਸਦਾ। ਅੱਛਾ ਅੱਛਾ, ਇਸ ਫੋਨ ਕਰਾਂਗਾ ਜਵਾਦ ਵਸੀਮ ਸਾਹਿਬ ਕੀ ਹਾਲ ਹੈ, ਉਹ ਮੈਨੂੰ ਕਹਿਣਗੇ ਵਸੀਮ ਅਬਾਸ ਸਾਹਿਬ। ਅੱਛਾ, ਜੇ ਤੁਹਾਡਾ ਕੰਟੀਨਿਊਟੀ ਨੇ ਅੰਮੀ ਤੇ ਉਸ ਤਰ੍ਹਾਂ ਉਹਨਾਂ ਨੇ ਉਹਨਾਂ ਨੇ ਕੰਟੀਨਿਊਟੀ ਉਹਨਾਂ ਦੇ ਜੀ ਘਰ ਸਾਰੇ ਅੰਮੀ ਪੱਟੀ ਸਾਹਿਬ ਬਾਬਾ ਜੀ ਸਾਡੇ ਅਰਫਾਨ ਸਾਹਿਬ ਕੋਲ ਮੈਂ ਬੜਾ ਕੁਛ ਸਿੱਖਿਆ, ਬੜਾ ਕੁਛ ਸਿੱਖਿਆ। ਬਲਕਿ ਇੱਕ ਵਾਰੀ ਅਲਮਰਾ ਦੇ ਵਿੱਚ ਕੋਈ ਪਾਬੰਦੀਆਂ ਲੱਗੀਆਂ ਨੇ ਸਾਡੇ ਲੋਕ ਅਰਫਾਨ ਸਾਹਿਬ ਨੇ ਫਿਰ ਮੈਨੂੰ ਖਿਲਾਇਆ, ਮੈਨੂੰ ਲੈ ਕੇ ਗਿਆ। ਅੱਛਾ, ਡਾਰ ਸਾਹਿਬ ਦੇ ਘਰ ਉਹ ਤੁਹਾਨੂੰ ਪਤਾ ਹੀ, ਫਿਰ ਜਮੀਲ ਫਖਰੀ ਸਾਹਿਬ ਨੇ ਬੜਾ ਸਾਥ ਦਿੱਤਾ। ਯਾਨੀ ਕਿ ਇਹਨਾਂ ਕੋਲੋਂ ਮੈਂ ਕਿਸੇ ਕੋਲ ਟੋਨ ਸਿੱਖੀ, ਕਿਸੇ ਕੋਲੋਂ ਐਕਸ਼ਨ ਸਿੱਖਿਆ। ਮੈਂ ਇਹ ਸਹੀ ਤੁਹਾਨੂੰ ਕਹਿ ਰਿਹਾ, ਹਰ ਫਨਕਾਰ ਵੱਡਾ ਜੇ ਉਹ ਕੋਲ ਮੈਂ ਸਿੱਖਿਆ। ਅਰਬੇਲਾ ਸਾਹਿਬ ਕੁਛ ਸਿੱਖਿਆ, ਅਰਫਾਨ ਸਾਹਿਬ ਕੁਛ ਸਿੱਖਿਆ, ਜਿਵੇਂ ਸਿੱਖਿਆ ਡਾਰ ਸਾਹਿਬ ਕੋਲ ਇੰਨਾ ਕੁਛ ਸਿੱਖਿਆ। ਜਿਹੜਾ ਸਾਡੇ ਜਿਹੜੇ ਮੌਜੂਦਾ ਫਨਕਾਰ ਨਾਲ ਕਹਿੰਦੇ ਮੈਂ ਖੁਦ ਹੀ ਨੇ, ਮੈਂ ਖੁਦ ਹੂੰ, ਇਹ ਗਲਤ ਗੱਲ। ਜੇ ਵੱਡਿਆਂ ਕੋਲੋਂ ਨਹੀਂ ਸਿੱਖਣਾ ਤਾਂ ਤੁਸੀਂ ਫਲਾਪ ਹੋ ਅੱਜ ਵੀ ਅਤੇ ਕੱਲ੍ਹ ਵੀ ਅਤੇ ਪਰਸੋਂ। ਬਿਲਕੁਲ, ਵੱਡਿਆਂ ਨੂੰ ਦੇਖ ਕੇ, ਉਹਨਾਂ ਕੋਲੋਂ ਸੁਣ ਕੇ, ਸਮਝ ਕੇ, ਝਿੜਕਾਂ ਖਾ ਕੇ। ਡਾਰ ਸਾਹਿਬ ਅੱਜ ਵੀ ਮੈਨੂੰ ਝਿੜਕਦੇ ਨੇ। ਬਿਲਕੁਲ, ਸਾਰੇ ਵੱਡੇ ਅਤੇ ਉਹ ਜਮੀਲ ਵਿੱਚ ਉਹ ਸਿੱਖ ਕੇ ਅਤੇ ਜਿਹੜਾ ਚੱਲੇਗਾ ਉਹ ਸਾਰੀ ਜ਼ਿੰਦਗੀ ਚੱਲੇਗਾ। ਦੇਖੋ ਨਾ, ਅੱਜ ਮੈਂ 60 ਤੋਂ ਉੱਤੇ ਚਲਾ ਗਿਆ ਅਤੇ ਮੈਂ ਨਵੇਂ ਨਵੇਂ ਫਨਕਾਰਾਂ ਨਾਲ ਕੰਮ ਕਰ ਰਿਹਾ। ਹਰ ਜਗ੍ਹਾ ਮੇਰੀ ਟੈਂਪੋ ਵੀ ਨਹੀਂ ਡਿੱਗੀ, ਆਵਾਜ਼ ਵੀ ਨਹੀਂ ਹੋਈ, ਸਿਰਫ ਉਸਤਾਦਾਂ ਦਾ ਅਦਬ। ਸੁਹੇਲ ਸਾਹਿਬ ਨੂੰ ਕਹਿੰਦਾ, ਸੁਹੇਲ ਸਾਹਿਬ ਤੁਹਾਡੀ ਕਾਮਯਾਬੀ ਸਿਰਫ ਵੱਡਿਆਂ ਦੇ ਅਦਬ 'ਚ। ਹਾਂ, ਸੁਹੇਲ ਸਾਹਿਬ ਬਹੁਤ ਬਾਤ, ਬਹੁਤ ਕਵੀ ਸਾਹਿਬ ਨੂੰ ਹੱਜ ਕਰ, ਕਵੀ ਸਾਹਿਬ ਨੂੰ ਇੰਜ ਕਰਕੇ ਹੱਜ ਕਰਾ ਰਿਹਾ, ਇੰਜ ਕਰਕੇ। ਹਾਂਜੀ, ਅਤੇ ਉਹ ਤੋਂ ਕਵੀ ਸਾਹਿਬ ਬਾਬਾ ਵੱਡੇ ਬਾਬਾ। ਕਵੀ ਸਾਹਿਬ ਇੱਕ ਐਸੇ ਸੀਨੀਅਰ ਨੇ ਕਿ ਜਿਵੇਂ ਦਾ ਫੁੱਲ ਖਿੜਦੇ ਨੇ ਬਰਫੀ, ਕਿ ਇਤਨੇ ਸ਼ਫੀਕ, ਇਤਨੇ ਮੁਲਾਇਮ, ਔਰ ਇਤਨੇ ਧਿਆਨ ਨਾਲ ਗੱਲ ਸੁਣਨੀ ਉਹਨਾਂ ਨੇ, ਔਰ ਹੁਣ ਵੀ ਇਸੇ ਤਰ੍ਹਾਂ ਹੀ ਇੱਕ ਰਾਬਤਾ ਔਰ ਖਿਆਲ ਰੱਖਣਾ। ਜਦੋਂ ਮੇਰੀ ਤਬੀਅਤ ਖਰਾਬ ਹੋਈ ਤਾਂ ਵਸੀਮ ਅਬਾਸ ਸਾਹਿਬ ਦਾ ਅਤੇ ਕਵੀ ਸਾਹਿਬ ਦਾ ਸਭ ਤੋਂ ਪਹਿਲੇ ਉਹਨਾਂ ਦੇ ਫੋਨ ਮੈਨੂੰ ਆਏ ਔਰ ਬੜਾ ਹੌਸਲਾ ਉਹਨਾਂ ਨੇ ਮੈਨੂੰ ਦਿੱਤਾ। ਅਤੇ ਇਹ ਕੁਛ ਹੁੰਦਾ, ਦੇਖੋ ਕੋਈ ਕਿਸੇ ਨਾਲ ਨਹੀਂ ਚੱਲ ਸਕਦਾ। ਜੀ ਜੀ, ਲੇਕਿਨ ਇੱਕ ਮਿੱਠਾ ਬੋਲ, ਓਏ ਕੀ ਹੋਇਆ ਭਾਈ, ਮੈਂ ਕਹਿੰਦਾ ਇੰਨਾ ਹੀ ਕਾਫੀ, ਓਏ ਯਾਰ ਸੁਣ ਕੇ, ਮੈਂ ਕਹਿੰਦਾ ਇਨਫ, ਬੰਦਾ ਇੱਡਾ ਵੱਡਾ ਜਦੋਂ ਉਹ ਮਨਜ਼ਰ ਮੀਰ ਨੂੰ ਮੈਂ ਹਰ ਦੁੱਖ 'ਚ ਯਾਦ ਕਰਨਾ ਨਾ, ਔਰ ਕਦੀ ਮੇਰੇ ਕੰਮ ਨਹੀਂ ਆਇਆ। ਮੈਂ ਉੱਥੇ ਗੰਗਾ ਰਾਮ ਦਾਖਲ ਹੋ ਗਿਆ ਤੁਸੀਂ, ਅਤੇ ਮੰਦਰ ਮੇਰੇ ਕੋਲ ਖੜੋਤਾ ਸੀ। ਮੈਂ ਕਿਹਾ ਮੰਦਰ ਤੂੰ ਮੇਰੇ ਨਾਲ ਹੀ ਰਹਿਣਾ, ਅਤੇ ਮੈਨੂੰ ਕਹਿੰਦਾ ਉਸਤਾਦ ਜੀ ਮੈਂ ਕਿੱਥੇ ਜਾਣਾ। ਮੈਂ ਇੰਨਾ ਖੁਸ਼ ਹੋਇਆ, ਮੈਂ ਕਿਹਾ ਯਾਰ ਦੇਖੋ ਕੀ ਕਹਿ ਰਿਹਾ। ਅਤੇ ਮੈਂ ਮੈਨੂੰ ਅੰਦਰ ਲੈ ਗਿਆ, CCU 'ਚ ਲੈ ਗਿਆ, ਉਹ ਬਾਅਦ 'ਚ ਨਜ਼ਰ ਹੀ ਨਾ ਆਇਆ 2 ਦਿਨ। ਉਹ ਜਦੋਂ ਮੈਂ ਹਸਪਤਾਲ ਤੋਂ ਫਾਰਮ ਆਇਆ, ਹੋਇਆ ਤੂੰ ਤਾਂ ਕਰ ਰਿਹਾ, ਮੈਂ ਕਿੱਥੇ ਜਾ ਰਿਹਾ? ਤਾਂ ਕਹਿੰਦਾ ਮੈਂ ਇਸ ਇਹੀ ਕਿਹਾ ਸੀ ਕਿ ਮੈਂ ਕਿੱਥੇ ਤੁਹਾਡੇ ਨਾਲ ਜਾਣਾ, ਮੈਂ ਨਹੀਂ ਦੇਖ ਸਕਦਾ ਹੋਸਪਿਟਲ 'ਚ ਲੋਕਾਂ ਨੂੰ ਤਕਲੀਫ਼। ਉਹ ਮੈਂ ਕਿਹਾ ਯਾਰ ਇਹਨੇ ਤਾਂ ਹਾਲਾਂ, ਮੈਂ ਹਮੇਸ਼ਾ ਉਹਨੂੰ ਬੁਲਾਉਂਦਾ, ਬਿਲਕੁਲ ਆ ਜਾ ਯਾਰ। ਲੇਕਿਨ ਇਹਨਾਂ ਬੰਦਾ ਨਾ ਦੋ ਮਿੱਠੇ ਬੋਲ ਬੋਲਦਾ ਹੈ, ਮੈਂ ਕਿਹਾ ਸਭ ਤੋਂ ਵੱਡਾ ਸਰ ਸਾਡੇ ਮਿੱਠੇ ਬੋਲ ਬੋਲਣ ਲਈ ਦੇਖੋ ਨਾ ਕਿ ਮੁਜਾਹਦ ਅਬਾਸ ਸਾਹਿਬ ਸ਼ੀਰੀ ਠੀਕ ਹੈ ਨਾ, ਅਤੇ ਆਪਣਾ ਅਰਸ਼ਦ ਮਲਕ ਸਾਹਿਬ ਆਵਾਜ਼ ਉਂਝ ਮਲਾਈ। ਫਿਰ ਮੈਨੂੰ ਫੋਨ ਕਰਕੇ ਕਹਿੰਦਾ, ਓਏ ਮੈਂ ਤੈਨੂੰ ਫੋਨ ਕਰਨਾ ਨਹੀਂ ਸੀ ਮਗਰ ਮੈਂ ਕਰ ਰਿਹਾ, ਨਹੀਂ ਸੀ ਕਰ, ਓਏ ਦਿਨ ਹੋ ਗਏ ਤੂੰ ਮਿਲਿਆ ਨਹੀਂ। ਅਲਿਆਸ ਨਜ਼ਮ ਸਾਹਿਬ ਵੀ ਕਿਆ ਬਾਤ ਹੈ, ਮੈਨੂੰ ਤੇ ਇਹ ਲੋਕ ਨਾ ਨਹੀਂ ਕਿਸੇ ਨੂੰ ਵੀ ਨਹੀਂ ਭੁੱਲ ਸਕਦੇ। ਮੇਰੀ ਤੇ ਜੰਪਲ ਇਸੇ ਫੀਲਡ ਦੀ, 16 ਸਾਲ ਦਾ ਸੀ ਬੱਚਾ ਸੀ ਤੇ ਮੈਂ ਆ ਗਿਆ, ਪਹਿਲੀ ਕਮਾਈ ਵੀ ਇਸੇ ਫੀਲਡ ਦੀ। ਜੀ ਜੀ, ਇਸੇ 'ਚ ਅਸੀਂ ਅਲਹਮਦੁਲਿਲਾ ਵੱਡੇ ਹੋਏ ਬੁੱਢੇ ਹੋਏ। ਅਤੇ ਇੱਕ ਵਾਰੀ ਮਸਤਾਨਾ ਸਾਹਿਬ ਬਣੇ ਸੀ, ਮੈਂ ਉਹਨਾਂ ਘਰ ਜਾਣਾ ਡਰਾਮੇ ਦੇ ਵਿੱਚ ਰਿਸ਼ਤਾ ਲੈਣ, ਅਤੇ ਉੱਥੇ ਮੈਨੂੰ ਪਤਾ ਲੱਗਦਾ ਕਿ ਮਸਤਾਨਾ ਸਾਹਿਬ ਦੀ ਫੈਮਿਲੀ ਡਰਾਮਿਆਂ 'ਚ ਕੰਮ ਕਰਦੇ ਹੈ, ਡਰਾਮੇ 'ਚ। ਮੈਂ ਕਿਹਾ ਹਾਂ, ਡਰਾਮੇ ਵਾਲੇ ਇਹ ਲੋਕ, ਡਰਾਮੇ ਕਿਹੜਾ ਮੈਨੂੰ ਇੱਥੇ ਲੈ ਕੇ ਚੱਲ। ਅਤੇ ਮਸਤਾਨਾ ਡਰਾਮੇ ਨੂੰ ਬੁਰਾ ਨਾ ਕਹੋ, ਇਸੇ ਕੰਮ 'ਚ 2 ਗੱਡੀਆਂ ਲਈਆਂ ਨੇ।
बसेरा किया और माशाल्लाह बड़ी कामयाब जिंदगी गुजार रहे ने। एक ऐसे फनकार ने जो अमरीका रहे और वापस तशरीफ लाए ने लाहौर मतलब शरारत पुड़ी बहुत शरारती ने यानी कि असि ड्रामा कर रहे हैं ना मिसाल जो वो नहीं कर रहा तो सामने बह के शरारता कर अमरीका से क्या ड्रामा करो तो दसिया ने कि मैं ड्रामा वेखन आया अच्छा अचानक अगे बैठे विंग चो शरारत सामने शरारत असल जी साहब ने मैं पहली बार ना टेलीविजन से वेखिया और वाकई उदो भी हीरो और हीरो जिन्हों कहते कि देखते ही लगता कि भाई ये हीरो है और हूँ भी माशाल्लाह हीरो और उदों भी इन्ने शरारती अज भी इन्ने शरारती कि उस तरह ही जिंदा दिली का मजा क्या बात मोहब्बत ने बिंदिया साहब भी अमरीका चले गए जी बड़ा प्यारा वक्त हाँ जी बिंदिया साहब ने बहुत हूँ भी पिछले दिन तशरीफ भी आते रहते हैं ते अच्छा एक साडे फनकार जिस तरह के अजीम विकी एक बड़ा नैचुरल जी गुफ्तगू करने वाला मजेदार उदों मूँह वेख के मैं हासा आ जाता मैं कह तू की कर अच्छा बड़ी वो बिल्कुल सिंपल तरीके नाल अंज होया तो अंज हो गया तो की वो सीधी गल और बड़े मजेदार होता और गल भी बहुत अच्छी करता और जिदा अमजद राणा कड़ोड़ के गल करता ना उन्हें अंडर करता तो अमजद राणा का एक अपना खैर फ्लेवर है वो तो स्टेज नु इंज करके उत्ते तक पहा रोले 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 रपे ए हुण अजकल मुंडा एक ना कोडू अपना नाल एक ना जिहड़ा न्यू कोडू गुजराले तो अच्छा अच्छा तो बड़ी अच्छी गल करता है और जुल्फी तो बेहतरीन फनकार और जुल्फी और अमजद राणा इतने शरारती ने ना उन्होंने बहुत सारिया शरारत लेकिन मैं सुना नहीं सकता नहीं अमजद राणा खड़ा रहा तो मैं कहा तू की सोच रहा उन्हें मुँह से शरारत बड़ी होंगी जुल्फी ने नहीं लगेगा कि शरारती है वो तनु और बड़ा सोबर है डिसेंट है बड़ा माशाल्लाह बेहतरीन काम कर रहे बड़ी अच्छी गल कर रहे हैं फिर आबद पहलवान उठे अपना जाहद चार्ली चार्ली आबद चार्ली जाहद हीरो और इस तरह बड़े माशाल्लाह जुल्फी जुल्फी हेलो देखो ना देखो ना जरा देखो ना जरा उन केड़े पासे जावे जुल्फी अल देख लो तुसी क्या खूबसूरत फनकार है अजकल जुल्फी और असबयाल च बैठ रहे ने गोगा जी गोगा भी उन्हों का भी बड़ा पुराना साथ है गोगा जी का और सुहेल साहब ने तो उन्होंने ना एम्बुलेंस रखे है फील्ड दे जिन्ने भी गोगा जी पता किवें आए जे ओ को साडा कोई ऐसा कोई मसला हो गया तो मैं आर्ट काउंसिल च खड़ा सी मेरे भरा ने कीता पता को लड़ाई हो गई की है तो मैं खलोता है तो गोगा जी इंज पिछों एक आवाज आई पासे पन्ने ने के छोड़े लाने ने के सिरियां पन्नियां ने के गोडे ते गोगा सा मैं समझ आ कि कह रहा भी असी जे लड़े असी की करना मैं कहा तुसी कोई गोडे नहीं लाने ना सिरियां मैं नमाज पढ़ने जा रहा मैं चलो ले आए फिर आन देने लग मिठी रूह ने क्या बात है क्या बात है अच्छा अनवर अली साहब ने ताड़ा बड़ा साथ रहे हैं और उन भी है अल्लाह पाक जिंदगी तंदुरुस्ती दवे और उन्होंने बारे कोई चूंकि स्टेज पे भी बहुत उन्होंने काम किया मैं जड़ा एक जो मैं पैदा होया बड़ा तो ड्रामे और जाए तो मेरे दिमाग एक एक्टर का कॉन्सेप्ट इस तरह का होना चाहिए क्योंकि रले जवाल क्लीन शेव अच्छे कपड़े तो पान खा रहे हैं यानी मेरे नहीं बने वो अनवर अली साहब था वाह वाह एक गड्डी वो की फॉक्सी गड्डी होती थी फॉक्सी गड्डी पहले उन्हें को पहले एच पैंट पुंट पानी थे ऐने के ना मैं कह यार ऐसे ना एक्टर हाँ बाबू जी बिल्कुल है ना और ऐसे ना करके अच्छा एक कुब्बे की किन्हों के अंदर सनो तो स्टेज थे कि भी नहीं नहीं कुब्बे उन्होंने कह दिया कि इंग्लिश बोल रहे थे ना अच्छा तो इंग्लिश दे बीच एक स्टाइल है गोरियां का ब्रिटेन जेड़ा गोरा ना अमेरिकन नहीं ब्रिटेन गोरा जी बोलेगा ओह नो नो आई जस्ट नहीं तो ओ फिर उन्होंने सी असी कुबे गान लगा नहीं ठीक है वो मैं तो वैसे ही चूके का वर्ड है तुसी बोलोगे तो तुसी इंग्लिश मैं भी कुबा हो जावांगा वो स्टाइल है ना ये पंजाब का ओए की गल है हां ओ जानदा नहीं
ਤੇ ਇਸ ਤਰ੍ਹਾਂ ਹੋਣਾ ਤਾਂ ਹੈਗਾ ਬਿਲਕੁਲ ਕਿਉਂਕਿ ਠੰਡ ਵੀ ਬੜੀ ਹੁੰਦੀ ਨਾ ਤੇ ਅੱਛਾ ਅੰਮੀ ਹਜ਼ੂਰ ਇੱਕ ਐਸੀ ਸ਼ਖਸੀਅਤ ਹੈ ਜਿਹਨਾਂ ਨੂੰ ਅਸੀਂ ਫਰਾਮੋਸ਼ ਨਹੀਂ ਕਰ ਸਕਦੇ ਉਹ ਮੈਨੂੰ ਵੀ ਬੜਾ ਯਾਦ ਆਉਂਦੇ ਨੇ ਉਹ ਉਹਨਾਂ ਦੀ ਕੰਟੀਨਿਊਟੀ ਸੀ ਕਿ ਹਰ ਬੰਦੇ ਆਸੇ ਉਹਨਾਂ ਨੇ ਇੱਕ ਗਾਣਾ ਵੀ ਬਣਾਇਆ ਹੁੰਦਾ ਅੱਲਾ ਜਨਤਾ ਜੀ ਕਾਲ ਕਰੇ ਹਜ਼ਰਤ ਵਾ ਕਹਿੰਦੇ ਹਜ਼ਰਤ ਜਵਾਦ ਤੇਰੇ ਚੁਰਗ ਬਾਰੋਂ ਕੋ ਸਲਾਮ ਉਹ ਸ਼ਾਇਦ ਨਾ ਬੇਟਾ ਭਾਈ ਹੋਣਾ ਛੋਟਾ ਮਾਣਾ ਸਾਹਿਬ ਦਾ ਗਾਣਾ ਬਣਾਇਆ ਅਮਾਨੁੱਲਾ ਬਾਈ ਮੈਨੂੰ ਅਮਾਨੁੱਲਾ ਬਾਈ ਮੈਨੂੰ ਲੱਗਦਾ ਆਤਾ ਹੀ ਪੇਮੈਂਟ 1.5 ਲੱਖ ਰੋਟੀ ਕਦੀ ਨਾ ਖਾਈ ਆਪਣੇ ਬੱਚੇ ਦੇ ਗਾਣੇ ਇਹ ਜਵਾਤ ਉਹਨੇ ਕਿਸ ਤਰ੍ਹਾਂ ਪਕੜਾ ਨਫੀਸ ਇਸਕੇ ਮੇਦੇ ਗੋਸ਼ਵਾਰੋ ਔਰ ਮੇਦੋ ਕੋ ਸਲਾਮ ਇਸਕੇ ਮੇਦੇ ਗੋਸ਼ਵਾਰੋ ਔਰ ਅੰਤੜੀਓ ਕੋ ਸਲਾਮ ਅੱਛਾ ਉਹਨਾਂ ਨੇ ਮੇਰੇ ਤੇ ਵੀ ਗਾਣਾ ਬਣਾਇਆ ਸੀ ਲੇਕਿਨ ਮੈਨੂੰ ਸ਼ਰਮ ਆਉਂਦੀ ਮੈਂ ਨਹੀਂ ਸੁਣਾਉਂਦਾ ਨਹੀਂ ਫਿਰ ਮੇਰੇ ਸਾਰੇ ਮੇਰੀਆਂ ਸ਼ਰਮਾਂ ਲਾ ਤੀ ਮੈਨੂੰ ਕਹਿੰਦੇ ਹੱਸਣੀ ਵੀ ਹੱਸਣੀ ਆਪ ਕੁੜੀ ਫਸਣੀ ਹੱਸਣੀ ਵੀ ਹੱਸਣੀ ਆਪ ਕੁੜੀ ਫਸਣੀ ਲਓ ਜੀ ਇੱਥੋਂ ਤੁਸੀਂ ਚੱਲੇ ਹੁਣ ਮੇਰਾ ਕਿ ਜਿਹੜੇ ਅੱਜ ਕੱਲ੍ਹ ਦੇ ਨੇ ਗੁਲਫਾਮ ਹੈ ਇਮਰਾਨ ਹੈ ਇਮਰਾਨ ਸ਼ੌਕੀ ਗੁਲਫਾਮ ਕੈਸਰ ਕੈਸਰ ਪੀਆ ਤੇ ਖੈਰ ਮਾਸ਼ਾਅੱਲਾ ਤੇ ਸਟਾਰ ਹੈ ਵੱਡਾ ਹੋ ਗਿਆ ਪਾਕਿਸਤਾਨ ਅਕਰਮ ਉਦਾਸ ਸਾਰੇ ਸਟਾਰ ਨੇ ਸਾਰੇ ਬੜੇ ਪਿਆਰੇ ਨੇ ਕੋਈ ਗਲਤੀ ਦੇਖੋ ਗਲਤੀ ਤੋਂ ਮੁਬਰਾ ਕੋਈ ਵੀ ਨਹੀਂ ਹੈਗਾ ਬੇਸ਼ੱਕ ਲੇਕਿਨ ਅਲਹਮਦੁਲਿਲਾ ਸਾਡੇ ਇਹ ਰਿਵਾਜ ਹੈ ਸ਼ੁਰੂ ਤੋਂ ਕਿ ਅਸੀਂ ਇੱਕ ਦੂਸਰੇ ਦੀ ਬਹੁਤ ਇੱਜ਼ਤ ਕਰਦੇ ਹਾਂ ਤੁਸੀਂ ਦੇਖ ਹੀ ਲਿਆ ਕਿੰਨੀਆਂ ਕੁ ਲੜਾਈਆਂ ਦੇਖੀਆਂ ਤੁਸੀਂ ਨਹੀਂ ਜੀ ਜਿਹੜੀ ਕੋਈ ਥੋੜ੍ਹੀ ਬਹੁਤ ਹੋ ਜਾਂਦੀ ਉੱਥੇ ਕੋਈ ਇਹ ਆਪਸ ਦੀਆਂ ਲੜਾਈਆਂ ਤੇ ਕੋਈ ਐਸੇ ਦੇ ਨਾਰਾਜ਼ਗੀਆਂ ਹਲਕੀਆਂ ਫੁਲਕੀਆਂ ਤੇ ਉਸੇ ਤਰ੍ਹਾਂ ਗੱਲ ਸ਼ੁਰੂ ਹੋਈ ਉੱਥੇ ਮੁੱਕ ਗਈ ਤੁਹਾਡੀ ਮੌਜੂਦਗੀ ਵਿੱਚ ਤੇ ਬਿਲਕੁਲ ਨਹੀਂ ਲੜਾਈ ਹੋਈ ਨਹੀਂ ਕੋਈ ਵੀ ਇਨਕਾਰ ਨਹੀਂ ਕੋਈ ਗੱਲ ਨਹੀਂ ਨਜ਼ਰਾਂ ਸਾਹਿਬ ਦੀਆਂ ਨੀਵੀਆਂ ਜਿਵੇਂ ਤੁਸੀਂ ਹੁਕਮ ਕਰਨਾ ਉਸ ਤਰ੍ਹਾਂ ਅਗਰ ਕਿਸੇ ਨੇ ਗਲਤੀ ਵੀ ਤੇ ਐਕਸਕਿਊਜ਼ ਕਰ ਲੈਣਾ ਔਰ ਕੈਸਰ ਪੀਆ ਤੇ ਬੜਾ ਹੀ ਮਿੱਠਾ ਬੜਾ ਬਾ ਅਦਬ ਅੱਲਾ ਨੇ ਜਿੰਨੀ ਇੱਜ਼ਤ ਦੇ ਦਿਆ ਉਤਨਾ ਹੀ ਉਹ ਚੁੱਕ ਰਿਹਾ ਚੁੱਕ ਰਿਹਾ ਅਰਥ ਅੱਲਾ ਪਾਕ ਹੋਰ ਰਿਸ਼ਤਾ ਦੇਵੇ ਆਮੀਨ ਹੋਰ ਰਿਸ਼ਤਾ ਦੇਵੇ ਹਨੀ ਦੇਖੋ ਹਨੀਨ ਬੇਲਾ ਤੇ ਖੈਰ ਕਿੰਦਰ ਹੋ ਬਾਈ ਜਾ ਉਹ ਇੱਕ ਮਿੱਠੀ ਰੂਹ ਉਹ ਤੇ ਸਮਝ ਲਓ ਕਿ ਹਾਜੀ ਸਾਹਿਬ ਦੀ ਇੱਕ ਖੁਸ਼ਬੂ ਉਹਦੀ ਸ਼ਕਲ ਬਿਲਕੁਲ ਔਰ ਉਹ ਮੁਹੱਬਤ ਉਹਨੂੰ ਵੇਖ ਕੇ ਨਾ ਤੇ ਉਹ ਰੂਹ ਠੰਡ ਪੈ ਜਾਂਦੀ ਹੈ ਕਿ ਉਹ ਆਈ ਸਾਹਿਬ ਇੰਜ ਲੱਗਦਾ ਕਿ ਸਾਡੇ ਨਾਲ ਜਿਵੇਂ ਆਈ ਸਾਹਿਬ ਗੁੱਸੇ 'ਚ ਹੁੰਦੇ ਸੀ ਨਾ ਤੇ ਹਾਸਾ ਮੈਨੂੰ ਮੈਂ ਕਿਹਾ ਤੁਸੀਂ ਕਿਉਂ ਗੁੱਸੇ ਹੋ ਤੁਸੀਂ ਲੱਗਦੇ ਹੀ ਨਹੀਂ ਗੁੱਸੇ ਵਾਲ ਜਾਨੀ ਮੈਂ ਕਿਹਾ ਛੱਡੋ ਤੁਹਾਨੂੰ ਗੁੱਸਾ ਅਲਵੇਲਾ ਸਾਹਿਬ ਆਰਟਿਸਟ ਵੀ ਵੱਡੇ ਔਰ ਫਨਕਾਰ ਵੀ ਵੱਡੇ ਅੱਛਾ ਇੱਕ ਸਾਡੇ ਐਸੇ ਫਨਕਾਰ ਮੇਰੇ ਉਹ ਵੀ ਉਸਤਾਦਾਂ ਵਾਂਗਰ ਔਰ ਬੜਾ ਕੁਛ ਮੈਂ ਉਹਨਾਂ ਕੋਲ ਸਿੱਖਿਆ ਬਰੀਕ ਜੀ ਔਰ ਤਿੱਖੀ ਗੱਲ ਕਰਨੀ ਤਿੱਖੀ ਜੁਗਤ ਕਰਨੀ ਔਰ 24 ਘੰਟੇ ਜੁਗਤ ਕਰਨੀ ਉਹ ਵੀ ਨਹੀਂ ਸੀ ਸ਼ੌਕੀ ਖਾਨ ਸਾਹਿਬ ਕਿਆ ਬਾਤ ਹੈ ਔਰ ਬੱਬੂ ਬਰਾਲ ਸਾਹਿਬ ਔਰ ਉਹਨਾਂ ਦਾ ਕਿਆ ਖੂਬਸੂਰਤ ਕੰਬੀਨੇਸ਼ਨ ਬੱਬੂ ਬਰਾਲ ਸਾਹਿਬ ਦਾ ਸ਼ੌਕੀ ਖਾਨ ਸਾਹਿਬ ਦਾ ਵਸੀਮ ਆਬਾਦ ਸਾਹਿਬ ਦਾ ਔਰ ਸ਼ਿਬਾ ਹਸਨ ਸਾਹਿਬਾ ਦਾ ਇਹ ਇੱਕ ਐਸਾ ਇੱਕ ਕੰਬੀਨੇਸ਼ਨ ਹੁੰਦਾ ਸੀ ਕਿ ਇਹਦੇ ਵਿੱਚ ਫਿਰ ਉਹ ਮੈਚ ਪੈਣੇ ਕੰਮ ਦੇ ਕਿਤਨੀਆਂ ਪਬਲਿਕਾਂ ਆਉਂਦੀਆਂ ਹੋਏ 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 ਅਤੇ ਸ਼ੌਕੀ ਖਾਨ ਸਾਹਿਬ ਦਾ ਬਾਰੇ ਕੋਈ ਦੱਸੋ ਵੀ ਉਹਨਾਂ ਦੇ ਨਾਲ ਕੋਈ ਸ਼ੌਕੀ ਸਾਹਿਬ ਅਤੇ ਯਾਨੀ ਕਿ ਮੈਂ ਸਮਝਣਾ ਕਿ ਜਿਵੇਂ ਸ਼ੌਕੀ ਖਾਨ ਸਾਹਿਬ ਨਸ਼ੀਲਾ ਸਾਹਿਬ ਬਿਲਕੁਲ ਬਿਲਕੁਲ ਇਹ ਉਹ ਲੋਕ ਹੋਏ ਨੇ ਕਿ ਜਿਹਨੂੰ ਵੇਖ ਕੇ ਮੈਂ ਕਹਿਣਾ ਸਾ ਦੁਨੀਆਂ 'ਚ ਕੰਮ ਹੈ ਹੀ ਨਹੀਂ ਹਾਏ ਹਾਏ ਯਾਨੀ ਕੋਈ ਗਮਗੀਨ ਨਾ ਤਾਂ ਆਉਣ ਤਾਂ ਫਿਰ ਨਾ ਬਿਲਕੁਲ ਬਿਲਕੁਲ ਜੇ ਹੈ ਵੀ ਨਹੀਂ ਤਾਂ ਉਹ ਅਸੀਂ ਐਕਸੈਪਟ ਨਹੀਂ ਕਰਨਾ ਕਿ ਉਹ ਜੁਗਤ ਗਮ ਵੀ ਜੁਗਤ 'ਚ ਸੁਣਾਈ ਜਾ ਰਿਹਾ ਬਿਲਕੁਲ ਟੈਂਸ ਸਿਚੁਏਸ਼ਨ ਦੇ ਵਿੱਚ ਵੀ ਉਹਨਾਂ ਨੇ ਹਸਾਇਆ ਹੀ ਮੈਂ ਇੱਕ ਵਾਰੀ ਨਸ਼ੀਲਾ ਮੈਂ ਬੜੇ ਗਮਗੀਨ ਸੀ ਗੱਲ ਤੋਂ ਅਤੇ ਨਸ਼ੀਲਾ ਸਾਹਿਬ ਮੇਰੇ ਨਾਲ ਜਾ ਰਿਹਾ ਮੈਂ ਕਿਹਾ ਨਸ਼ੀਲਾ ਸਾਹਿਬ ਦੇਖੋ ਮੇਰੇ ਨਾਲ ਹੈ ਅਤੇ ਮੈਂ ਆਪਣਾ ਇੱਕ ਗਮ ਦੱਸ ਰਿਹਾ ਅਤੇ ਉਹ ਕਹਿੰਦੇ ਜਵਾਦ ਬਾਬਾ ਤੂੰ ਤਾਂ ਅਰਫਾਨੀ ਬਾਬਾ ਹੈ ਤੂੰ ਮੈਂ
ਕਹਿ ਰਹੀ ਇਰਫਾਨੀ ਉਹ ਤੈਨੂੰ ਗਮਾਂ ਨਾਲ ਕੀ ਲੱਗੇ ਨਾਲੇ ਅੱਜ ਕੱਲ੍ਹ ਹਰ ਹਰ ਜਗ੍ਹਾ ਹਰ ਚੌਂਕ 'ਚ ਨਾਕਾ ਲੱਗਾ ਕੱਲ ਮੇਰਾ ਕੋਈ ਮੋਬਾਈਲ ਪਤਾ ਨਹੀਂ ਕਿਹੜੇ ਲਫ਼ਜ਼ ਬੋਲਿਆ ਕਿ ਹੱਥ ਕਰਕੇ ਲੈ ਆਇਆ ਮੈਂ ਕਿਹਾ ਯਾਰ ਇਹਨਾਂ ਨੂੰ ਗਮ ਦੱਸੋ ਤੇ ਭੁੱਲ ਜਾਓ ਬਾਬਾ ਚਾਰ ਦੀਵਾਰੀ ਆਪਣੀ ਚਾਰ ਬਸ ਹੁਣ ਹਰ ਜਗ੍ਹਾ ਤੇ ਨਾਕਾ ਹੱਥ ਵਾਲਾ ਫੰਕਸ਼ਨ ਕੀਤਾ ਹੱਥ ਵਾਲਾ ਫੰਕਸ਼ਨ ਕੀਤਾ 3 ਰੁਪਏ ਫੁੱਟ ਪਿਆ ਮੈਨੂੰ ਬੀਬੀ ਨੇ ਫਿਰ ਘਰੋਂ ਕੱਢਤਾ ਉਹਨਾਂ ਦੀ ਸ਼ਾਦੀ ਤੇ ਮੈਂ ਮੇਰੀ ਗੱਡੀ ਗਈ ਮੈਂ ਗਿਆ ਤੇ ਜਦੋਂ ਪਹੁੰਚੇ ਨਾ ਉੱਥੇ ਸਾਦਗੀ ਦੇਖੋ ਉਹ ਦੁਲਹਨ ਦੇ ਘਰ ਪਹੁੰਚੇ ਤੇ ਮੈਨੂੰ ਕਹਿੰਦਾ ਅੱਛਾ ਜਵਾਨ ਬਾਬਾ ਇਜਾਜ਼ਤ ਹੈ ਮੈਂ ਕਿਹਾ ਦੁਲਹਨ ਲੈ ਕੇ ਜਾਣੀ ਹੈ ਸ਼ਾਦੀ ਹੋ ਕੇ ਕਹਿੰਦੇ ਚੱਲੀਏ ਜਾਂ ਜਿਹੜੀ ਕਬੂਟੀ ਵੀ ਲੈ ਮੈਂ ਬਾਬੇ ਹੋ ਕਦੀ ਨਾ ਸ਼ੁਕਰੀ ਵਾਲਾ ਜੁਮਲਾ ਕੇ ਆ ਰਿਹਾ ਕਦੀ ਨਹੀਂ ਮੈਂ ਉਹਨਾਂ ਨੂੰ ਅੱਜ ਨਹੀਂ ਸੁਣਿਆ ਉਹਨਾਂ ਦੇ ਐਵਰ ਸਮਾਈਲ ਲੋ ਐਵਰ ਸਮਾਈਲ ਲੋ ਬਿਲਕੁਲ ਐਸੇ ਲੱਕੀ ਡੀਅਰ ਨਹੀਂ ਜ਼ਹਿਨ 'ਚ ਆ ਰਿਹਾ ਹਾਂਜੀ ਲੱਕੀ ਡੀਅਰ ਕਿਉਂ ਨਹੀਂ ਜ਼ਹਿਨ 'ਚ ਆ ਰਿਹਾ ਪਹਿਲੇ ਧੂੰਆਂ ਜ਼ਹਿਨ 'ਚ ਆਉਂਦਾ ਫਿਰ ਲੱਕੀ ਫਿਰ ਲੱਗਦਾ ਕੋਈ ਟਾਇਰ ਨੂੰ ਅੱਗ ਲੱਗੀ ਫਿਰ ਲੱਕੀ ਜ਼ਹਿਨ 'ਚ ਲੱਕੀ ਡੀਅਰ ਦੇ ਨਾਲ ਘਰ ਦੀ ਫੋਤ ਹੋ ਗਈ ਅੱਛਾ ਅੱਲਾ ਜਾਂਦਾ ਜਾਂਦਾ ਜੀ ਘਰ ਅਤੇ ਮੈਂ ਹੁਣ ਸਵੇਰੇ ਚਲਾ ਗਿਆ ਫਾਤਿਹਾ ਪੜ੍ਹਨ ਤੋਂ ਹੁਣ ਮੈਂ ਜਿੱਧਰ ਜਾ ਕੇ ਪੁੱਛਣਾ ਲੱਕੀ ਡੀਅਰ ਸਾਹਿਬ ਦਾ ਘਰ ਕਿਤੇ ਕੋਈ ਸਾਨੀ ਪਾ ਮੈਂ ਕਿਹਾ ਲੱਕੀ ਡੀਅਰ ਜਿਹੜਾ ਐਕਟਰ ਹੈ ਕੋਈ ਸਾਨੀ ਮੈਂ ਕਿਹਾ ਕਾਲਾ ਜਿਹਾ ਉਹ ਕਹਿੰਦਾ ਜੀ ਰਵਾਨਾ ਚੰਨ ਹੈ ਯਾਨੀ ਮੈਨੂੰ ਘੰਟਾ ਹੋ ਗਿਆ ਉਹਦਾ ਘਰ ਲੱਭਦੇ ਨੂੰ ਮੈਂ ਮੇਰੇ ਨਾਲ ਜਿਹੜਾ ਇੱਕ ਐਕਟਰ ਸੀ ਨਾ ਛੋਟਾ ਜਿਹਾ ਨਵਾਂ ਨਵਾਂ ਮੈਂ ਕਿਹਾ ਯਾਰ ਕਿਹੋ ਜਿਹੇ ਐਕਟਰ ਨੇ ਇਹਨਾਂ ਨੂੰ ਕੁਝ ਜਾਣਦਾ ਹੀ ਨਹੀਂ ਕੰਮ ਛੱਡਦਾ ਇਹ ਮੈਂ ਬੋਲ ਰਿਹਾ ਉਹ ਕੀ ਕਹਿੰਦਾ ਉਸਤਾਦ ਜੀ ਬੁਰਾ ਨਾ ਮਨਾਉਣਾ ਘੰਟਾ ਹੋਇਆ ਤੁਹਾਨੂੰ ਵੀ ਕਿਸੇ ਨੇ ਨਹੀਂ ਪਛਾਣੇ ਲੈ ਓਏ ਉੱਲੂ ਕਹਿੰਦੇ ਤੁਹਾਨੂੰ ਕੋਈ ਕਹਿੰਦਾ ਕਿ ਲਓ ਜੀ ਚਾਹ ਪੀ ਕੇ ਜਾਣਾ ਬਾਅਦ 'ਚ ਗੱਲ ਕਰਾਂਗੇ ਜਾਂ ਨਾਚ ਚੱਲ ਕਹਿੰਦੇ ਦਹੀਂ ਤੇ ਖਾਓ ਕਹਿੰਦਾ ਮਾਫ਼ ਕਰਨਾ ਤੁਹਾਨੂੰ ਘੰਟਾ ਕਿਸੇ ਅੱਛਾ ਰਾਵਲਪਿੰਡੀ ਇਸਲਾਮਾਬਾਦ ਤੋਂ ਵੀ ਬੜਾ ਬੜਾ ਖੂਬਸੂਰਤ ਆਰਟਿਸਟ ਇਸ ਫੀਲਡ ਦੇ ਵਿੱਚ ਆਇਆ ਬਲਕਿ ਦੋ ਭਰਾ ਤੇ ਇੱਕ ਐਸੀ ਜੋੜੀ ਆਈ ਹੈ ਇਸ ਫੀਲਡ ਦੇ ਵਿੱਚ ਖਾਜਾ ਔਨਲਾਈਨ ਜੀ ਖਾਜਾ ਮਸੂਦ ਔਰ ਅੱਲਾ ਜਦਕਾਰ ਕਰਦੇ ਔਰ ਖਾਜਾ ਸਲੀਮ ਜਿਹੜਾ ਅੱਲਾ ਪਾਕ ਨੂੰ ਜ਼ਿੰਦਗੀ ਤੰਦਰੁਸਤੀ ਦੇ ਬੜੇ ਪਿਆਰੇ ਨੇ ਤੇ ਦੋਵੇਂ ਖਾਜਾ ਮਸੂਦ ਸਾਹਿਬ ਨਾਲ ਅੱਲਾ ਬਖਸ਼ੇ ਮੈਂ ਆਖਰੀ ਲੰਡਨ ਟੂਰ ਕੀਤਾ ਤੇ ਹਰ ਵੇਲੇ ਵੈਗਨ ਜਿੱਥੇ ਜਾਣਾ ਨਾ ਰਾਮਾਗਨ ਤੇ ਹੱਸੀ ਜਾਣਾ ਤੇ ਹੱਸੀ ਆਉਣਾ ਐਸੇ ਮਜ਼ੇਦਾਰ ਇੱਜ਼ਤ ਇਹੋ ਜਿਹੀ ਉਹ ਮਾਸ਼ਾਅੱਲਾ ਮੈਂ ਡਰ ਜਾਣਾ ਐਂ ਕਰਕੇ ਗੋਡੇ ਨਾਲ ਐਂ ਕਰ ਦੇਣਾ ਤੇ ਜੇ ਡਰਾਮੇ ਦੇ ਬੰਦੇ ਥੋੜੇ ਨੇ ਤੇ ਲਾਫਟਰ ਵੱਧ ਗਏ ਨੇ ਹਾਂ ਬੜੀ ਅੱਛੀ ਕਾਮੇਡੀ ਕਰਦਾ ਸੀ ਮਸੂਦ ਖਾਜਾ ਵੀ ਔਰ ਖਾਜਾ ਸਲੀਮ ਬੜੀ ਅੱਛੀ ਗੱਲ ਕਰਦੇ ਮਾਸ਼ਾਅੱਲਾ ਬੜੇ ਅੱਛੇ ਮੁਨੀਰ ਰਾਜ ਸਾਹਿਬ ਨਾ ਭੁੱਲ ਜਾਣਾ ਕਿਉਂਕਿ ਉਹ ਵੀ ਇੱਕ ਇਨਸਾਨ ਹੋਏ ਨੇ ਮੈਂ ਕਹਿੰਦਾ ਕਿ ਮਨੀਰ ਰਾਜ ਸਾਹਿਬ ਸਾਡੇ ਉਹ ਉਸਤਾਦ ਨੇ ਕਿ ਉਹਨਾਂ ਦੇ ਵੱਜੀਆਂ ਛੜੀਆਂ ਦੇ ਨਿਸ਼ਾਨ ਅੱਜ ਵੀ ਗਿੱਟਿਆਂ ਦੇ ਮੌਜੂਦ ਨੇ ਉਹ ਫੁੱਟਵਰਕ ਜਿਹੜੇ ਮੂਵਾਂ ਕਰਾਉਂਦੇ ਸਨ ਜ਼ਰਾ ਜਿਹਾ 1 ਇੰਚ ਵੀ ਰੋਲਾ ਦਾਜ ਦਾ ਦੂਰੋਂ ਸੋਟੀ ਆਉਂਦੀ ਸੀ ਪਿੱਛੇ ਪੈਰ ਅਤੇ ਮਨੀਰ ਰਾਜ ਸਾਹਿਬ ਦਾ ਜ਼ਿਕਰ ਤੋਂ ਬਗੈਰ ਕਿਵੇਂ ਹੋ ਸਕਦਾ ਸਟੇਜ ਦੀ ਗੱਲ ਕੰਪਲੀਟ ਮਨੀਰ ਸਾਹਿਬ ਵੀ ਉਸ ਜ਼ਮਾਨੇ ਜਦੋਂ ਕਿ ਸਟੇਜ ਨੂੰ ਸਕਿਪਟ ਚਾਹੀਦਾ ਸੀ ਇਫਤਖਾਰ ਹੈਦਰ ਸਾਹਿਬ ਮਨੀਰ ਰਾਜ ਸਾਹਿਬ ਸ਼ਬਾਜ਼ ਆਕਾ ਸਾਹਿਬ ਸੂਫੀ ਨਸਾ ਇਹ ਲੋਕਾਂ ਨੇ ਸਕ੍ਰਿਪਟ ਦਿੱਤਾ ਹੈ ਕਿਉਂਕਿ ਥੀਏਟਰ ਮਸ਼ਹੂਰ ਹੈ ਸਕ੍ਰਿਪਟ ਐਕਟਰ ਠੀਕ ਹੈ ਨੋ ਡਾਊਟ ਐਕਟਰ ਦਾ ਬੜਾ ਰੋਲ ਹੁੰਦਾ ਮਗਰ ਸਕ੍ਰਿਪਟ ਨਹੀਂ ਹੋਏਗਾ ਹੁਣ ਦੇਖੋ ਨਾ ਸਕ੍ਰਿਪਟ ਨਹੀਂ ਹੋਏਗਾ ਤਾਂ ਡਰਾਮਾ ਕਿੱਥੋਂ ਐਕਟਰ ਕੀ ਕਰੇਗਾ ਉਹ ਕੋਲੋਂ ਗੱਲਾਂ ਕਰ ਫਿਰ ਅਸੀਂ ਗੱਲਾਂ ਕਰਨੇ ਹਾਂ ਜੀ ਅੱਜ ਜ਼ਮਾਨਾ ਆ ਗਿਆ ਫਲਾਂ ਗਿਆ ਤੁਸੀਂ ਸਕ੍ਰਿਪਟ ਤਾਂ ਦਿਓ ਤੁਸੀਂ ਦੇਖੋ ਤਾਂ ਸਹੀ ਇਹਨਾਂ ਲੋਕਾਂ ਨੇ ਸਕ੍ਰਿਪਟ ਦਿੱਤਾ ਨਜ਼ੀਰ ਜ਼ੈਕਮ ਸਾਹਿਬ ਅੱਲਾ ਬਖਸ਼ੇ ਇਹਨਾਂ ਲੋਕਾਂ ਨੇ ਪੈਸਾ ਬੋਲਤਾ ਮਸੂਦ ਇਹਨਾਂ ਨੇ ਸਕ੍ਰਿਪਟ ਫਿਰ ਉਹਦੀ ਡਾਇਰੈਕਸ਼ਨ ਹੋਈ ਹੈ ਤੇ ਫਿਰ ਸਾਲ ਸਾਲ ਡਰਾਮੇ ਨਹੀਂ ਲਿੱਥੇ ਐਸਾ ਹੀ ਹੋਇਆ ਸਕ੍ਰਿਪਟ ਇਹਨਾਂ ਲੋਕਾਂ ਨੇ ਸਕ੍ਰਿਪਟ ਦਿੱਤੇ ਔਰ ਪੈਸਾ ਬੋਲਦਾ ਜਦੋਂ ਜ਼ਿਕਰ ਕਰਨੇ ਆ ਤੇ ਮਸੂਦ ਅਖਤਰ ਸਾਹਿਬ ਇੱਕ ਐਸੇ ਉਸਤਾਦ ਲੋਕ ਨੇ ਕਿ ਉਹ ਅਸੀਂ ਇਸ ਸਟੇਜ ਦੇ ਵਾਲੇ ਨਾਲ ਉਹ ਫਿਲਮ ਦੇ ਵੀ ਟੈਲੀਵਿਜ਼ਨ ਦੇ ਵੀ ਸਟੇਜ ਦੇ ਵਾਲੇ ਨਾਲ ਸੀ ਉਹਨਾਂ ਨੂੰ ਉਹ ਹੋ ਗਏ ਜਮੀਲ ਫਕਰੀ ਸਾਹਿਬ ਹੋ ਗਏ ਜਮੀਲ ਬਿਸਮਿਲ ਸਾਹਿਬ ਹੋ ਗਏ ਇਹਨਾਂ ਨੂੰ ਫਰਾਮੋਸ਼ ਨਹੀਂ ਕਰ ਸਕਦੇ ਸਾਰੇ
ਤੇ ਮਸੂਦ ਸਾਹਿਬ ਦਾ ਹੀ ਕੋਈ ਉਹਨਾਂ ਦੇ ਬਾਰੇ ਕੋਈ ਥੋੜਾ ਜਿਹਾ ਐਵੇਂ ਪਬਲਿਕ ਨੂੰ ਦੱਸੋ ਉਹਨਾਂ ਦਾ ਮਜ਼ਾਜ। ਮੈਂ ਉਹਨਾਂ ਦਾ ਇੱਕ ਮਜ਼ਾਜ ਦੇਖਿਆ ਤੇ ਮੈਂ ਜਿਹਦਾ ਉਹਨਾਂ ਦਾ ਫੈਨ ਜਦੋਂ ਹੋਇਆ ਸਟੇਜ ਤੇ ਗਿਆ ਨਾ ਤੇ ਵੱਡੀ ਕਲੈਪ ਹੋਈ ਤੇ ਉਹਨਾਂ ਦੇ ਮੂੰਹ ਨਿਕਲਿਆ ਅੱਲਾਹ ਅੱਲਾਹ ਅੱਲਾਹ। ਜਿੱਥੇ ਕਲੈਪ ਹੋਈ ਹੈ ਅੱਲਾਹ, ਮੈਂ ਕਿਹਾ ਬਾਬਾ ਜੀ, ਕਹਿੰਦੇ ਯਾਰ ਉੱਤੋਂ ਹੀ ਹੁੰਦਾ, ਕਦੋਂ ਅਸੀਂ ਐਡੇ ਅੱਛੀਆਂ ਕਿ ਕਲੈਪਾਂ ਹੋਣ। ਜਿਵੇਂ ਤੁਸੀਂ ਅੱਜ ਗੱਲ ਕਰ ਰਹੇ ਸੋ, ਮੈਨੂੰ ਬੜਾ ਮਜ਼ਾ ਕਿ ਉਹ ਸਪੋਟ ਲਾਈਟ ਅੱਲਾਹ ਤਾਲਾ ਦਿੰਦਾ ਉਸ ਬੰਦੇ ਦੇ ਤੋਂ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ। ਉਹੀ ਬੰਦਾ ਹੁੰਦਾ ਅੱਲਾਹ ਤਾਲਾ ਉਹ ਸਪੋਟ ਲਾਈਟ ਪੈਨ ਕਰਦਾ ਨਜ਼ਰ ਨਹੀਂ ਆਉਂਦਾ। ਤੇ ਉਹ ਕਹਿੰਦੇ ਸੀ ਅੱਲਾਹ ਦੀ ਤਰਫ ਬੇਸ਼ ਅੱਛਾ, ਉਹਨਾਂ ਨੂੰ ਅਸੀਂ ਕਹਿੰਦੇ ਕੀ ਡਿਲੀਵਰੀ ਦਿੱਤੀ, ਕਹਿੰਦੇ ਅੱਲਾਹ ਅੱਲਾਹ ਕੰਟੀਨਿਊ ਯਾਦ ਹੈ ਨਾ, ਬਿਲਕੁਲ ਯਾਦ ਹੈ। ਇਹ ਮੈਂ ਕਹਿੰਦਾ ਕਿ ਹਰ ਵਕਤ ਅੱਲਾਹ, ਇਹ ਦੇਖੋ ਅੱਲਾਹ ਅਕਬਰ ਜਿਸ ਤਰ੍ਹਾਂ ਉਹਨਾਂ ਦੀ ਕੰਟੀਨਿਊਟੀ। ਅਤੇ ਇੱਕ ਸਾਡੇ ਮੈਂ ਵੀ ਉਹ ਸਟੇਜ ਦੇ ਆਰਟਿਸਟ ਨੇ ਗੋ, ਉਹਨਾਂ ਨੇ ਫਿਲਮ ਅਤੇ ਟੈਲੀਵਿਜ਼ਨ 'ਤੇ ਬਹੁਤ ਕੰਮ ਕੀਤਾ। ਉਹ ਆਟੋਗ੍ਰਾਫ ਜਦੋਂ ਲਿਖਦੇ ਸਨ ਨਾ, ਅਤੇ ਮੈਂ ਉਸ ਆਟੋਗ੍ਰਾਫ ਨੂੰ ਕਾਪੀ ਕੀਤਾ, ਉਹ ਅੱਲਾਹ ਅਕਬਰ ਲਿਖਦੇ ਸਨ, ਸੈਯਦ ਅਫਜ਼ਾਲ ਅਹਿਮਦ ਅਫਜ਼ਾਲ ਸਾਹਿਬ, ਠੀਕ ਹੈ। ਉਹਨਾਂ ਦਾ ਡਰਾਮੇ 'ਚ ਇਸ ਕਦਰ ਕੰਟਰੀਬਿਊਸ਼ਨ ਨੇ ਕਿ ਉਹਨਾਂ ਨੇ ਤਮਾਸ਼ੀਲ ਥੀਏਟਰ ਹੀ ਬਣਾ ਦਿੱਤਾ, ਜਨਮ ਜਨਮ ਕੀ ਮੈਲੀ ਚਾਦਰ ਵਾਲਾ ਸਟੇਜ, ਪ੍ਰਾਈਵੇਟ ਥੀਏਟਰ ਦੀ ਇਬਤਦਾ ਉਹਨਾਂ ਨੇ ਕੀਤੀ ਹੈ। ਹਾਂ, ਅਤੇ ਉਹ ਜ਼ਰਾ ਦੱਸ ਦਿਓ ਨਾ ਵੈਸੇ ਵੀ ਕਿ ਉਹ ਬਾਦਸ਼ਾਹ 'ਚ ਜਦੋਂਗੇ ਉਹ ਇਹ ਤਮਾਸ਼ੀਲ ਤੋਂ ਹੀ ਡਰਾਮਾ ਨਹੀਂ ਸੀ ਕਰਨ ਲੱਗੇ, ਬਲਕਿ ਫਿਲਮਾਂ 'ਚ ਆਉਣ ਤੋਂ ਪਹਿਲੇ ਦੇ ਸਟੇਜ ਦੇ ਆਰਟਿਸਟ ਨੇ, ਜਿਵੇਂ ਸੁਲਤਾਨ ਰਹੀ ਸਾਹਿਬ, ਇਕਬਾਲ ਹਸਨ ਸਾਹਿਬ, ਸਾਰੇ ਸਟੇਜ ਦੇ ਐਕਟਰ ਨੇ। ਅਫਜ਼ਾਲ ਸਾਹਿਬ ਨੇ ਜਿਹੜਾ ਮੇਰੇ ਖਿਆਲ ਨੂੰ ਪਤਾ ਨਹੀਂ ਮੇਰੇ, ਕਿਉਂਕਿ ਮੇਰੇ ਤੋਂ ਪਹਿਲੇ ਤੇ ਫਨਕਾਰ ਜਿਹੜਾ ਮੈਂ ਉਹਨੂੰ ਦੇਖਿਆ, ਮੈਂ ਉਹਨਾਂ ਨੇ ਕੰਮ ਕੀਤਾ ਉਹ ਸੀ ਅੱਜ ਅੱਖਾਂ ਬਾਰਿਸ਼ਾਂ, ਅੱਜ ਅੱਖਾਂ ਜਿੱਦਾਂ ਜੀ ਬਾਦਸ਼ਾਹ ਦਾ ਟੋਨੀ ਸਾਹਿਬ ਨੇ, ਸੂਫੀ ਸਾਹਿਬ ਦੇ ਬੇਟੇ ਸੂਫੀ ਜਾਵੇਦ, ਇਹਨਾਂ ਨੇ ਕਰਵਾਇਆ ਅਤੇ ਮੈਂ ਉਹਦੇ 'ਚ ਸੂਫੀ ਸਾਹਿਬ ਫੌਤ ਹੋ ਗਏ ਸੀ। ਉਹ ਫਸਟ ਟਾਈਮ ਮੈਂ ਦੇਖਿਆ ਅਤੇ ਇੰਝ ਹੀ ਲੱਗਿਆ ਕਿ ਬਾਦਸ਼ਾਹੀ ਜ਼ਮੀਨ 'ਤੇ ਆ ਗਿਆ। ਵਾਹ ਕੀ ਡਿਲੀਵਰੀ ਅਤੇ ਕੀ ਫੁੱਟਵਰਕ ਅਤੇ ਕੀ ਆਵਾਜ਼ ਦਾ ਜ਼ੇਰੋ ਬੰਮ, ਹੱਥਾਂ ਦੀ ਮੂਵਮੈਂਟ, ਅਤੇ ਲੱਗਦਾ ਸੀ ਕਿ ਬਾਰਿਸ਼ ਜ਼ਮੀਨ ਅਸਮਾਨ ਤੋਂ ਹੈ ਵੀ ਇਹ ਸੀ ਕਿ ਅਸਮਾਨ ਤੋਂ ਬਾਰਿਸ਼ ਆ ਗਿਆ। ਇੱਕ ਇੱਕ ਡਾਇਲੋਗ ਉਹਨਾਂ ਨੇ ਜਿਹੜਾ ਬੋਲਿਆ ਉਹ, ਅਤੇ ਮੈਂ ਡਰਾਮਾ ਘੱਟ ਕਰਦੇ ਉਹਨੂੰ ਦੇਖਦਾ ਰਹਿੰਦਾ ਸੀ, ਯਾਰ ਅਸੀਂ ਕਿਆ ਅਸੀਂ ਕਰ ਸਕਦੇ ਹਾਂ ਔਰ ਅਸੀਂ ਨਹੀਂ ਕਰ ਸਕੇ, ਮੈਂ ਤਾਂ ਨਹੀਂ ਕਰ ਸਕਿਆ, ਤੁਸੀਂ ਕਰ ਗਏ ਤਾਂ ਮੈਂ ਨਹੀਂ ਪਤਾ ਨਹੀਂ ਕਰ ਨਹੀਂ ਜੋ ਵੱਡੇ ਕਾਰਕਾ ਨੇ ਨਾ ਜੀ ਲੀਕਾਂ ਲਾ ਗਿਆ ਸਰ, ਕਦੀ ਹੋ ਜਾਂਦਾ ਵੱਡਿਆਂ ਨੇ ਜੋ ਸਿਖਾਇਆ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਮੈਂ ਵੀ ਪੰਜਵੀਂ ਛੇਵੀਂ ਜਨਰੇਸ਼ਨ ਨਾਲ ਪੰਜਵੀਂ ਨਾਲ 'ਤੇ ਕੰਮ ਕਰ ਰਹੇ ਹਾਂ, ਮੈਂ ਹਮੇਸ਼ਾ ਆਪਣੀ ਅਗਲੀ ਜਨਰੇਸ਼ਨ ਕੋਲ ਸਿੱਖ ਕੇ ਉਹਨਾਂ ਦੇ ਨਾਲ ਦੌੜਿਆ, ਫਿਰ ਅੱਗੋਂ ਜਿਹੜੇ ਆਏ ਨੇ ਫਿਰ ਉਹਨਾਂ ਕੋਲ ਸਿੱਖਿਆ, ਫਿਰ ਉਹਨਾਂ ਨੂੰ ਦੱਸੇ, ਅਸੀਂ ਅਗਲੀ ਯਾਨੀ ਕਿ ਵੱਡਿਆਂ ਦਾ ਤਾਂ ਜੋ ਦਿੱਤਾ ਸਾਡੇ ਕੋਲ ਝੋਲੀ ਹੈ ਹੀ, ਲੇਕਿਨ ਇਹ ਜਿਹੜੇ ਨਵੇਂ ਬੱਚੇ ਆਏ, ਨਵੇਂ ਮੁੰਡੇ, ਨਵੀਂ ਜਨਰੇਸ਼ਨ ਆਈ, ਹੁਣ ਪੰਜਵੀਂ ਜਨਰੇਸ਼ਨ, ਇਹਨਾਂ ਕੋਲ ਸਿੱਖ ਸਿੱਖ ਕੇ, ਜਿਵੇਂ ਇਹ ਪੰਜਵੀਂ ਜਨਰੇਸ਼ਨ ਦੇ ਵਿੱਚ ਹੁਣ ਮੈਂ ਹੱਸਣਾ ਮੰਨਾ ਕਰ ਰਿਹਾ ਅਤੇ ਮੇਰਾ ਇੱਕ ਜਿਹੜੇ ਐਂਕਰ ਨੇ ਤਾਬਿਸ਼, ਮੈਂ ਉਹਨਾਂ ਕੋਲੋਂ ਸਿੱਖਦੇ ਹਾਂ ਕਿ ਵੀ ਇਸ ਲਈ ਯੰਗਸਟਰ ਔਰ ਯੂਥ ਦੇ ਉਹ ਤੁਸੀਂ ਸ਼ੇਰ ਦਾ ਯਾਨੀ ਕਿ ਮਿਸਦਾਕ ਬਣ ਰਹੇ ਹੋ, ਜਿਹਦਾ ਹੈਗਾ ਕਿ ਹਮੇਂ ਮਾਲੂਮ ਹੈ ਕਿ ਹਮ ਹੈ ਚਰਾਗੇ ਆਖਰੇ ਸ਼ਬ, ਪੀਰੀਅਡ ਗੁਜ਼ਾਰ ਰਿਹਾ, ਹਮੇਂ ਮਾਲੂਮ ਹੈ ਹਮ ਹੈ ਚਰਾਗੇ ਆਖਰੇ ਸ਼ਬ, ਹਮਾਰੇ ਬਾਅਦ ਅੰਧੇਰਾ ਨਹੀਂ ਉਜਾਲਾ ਹੈ। ਵਾਹ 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 ਵਾਹ। ਅੱਛਾ, ਇੱਕ ਸਟੇਜ ਦੀ ਗੱਲ ਵੀ ਹੁਣ ਕੰਪਲੀਟ ਕਰਦੇ ਹਾਂ, ਇੱਕ ਫੈਮਿਲੀ ਐਸੀ ਹੈ ਜਿਹਨੂੰ ਅਸੀਂ ਕਦੀ ਫਰਾਮੋਸ਼ ਨਹੀਂ ਕਰ ਸਕਦੇ, ਮਿਰਜ਼ਾ ਫੈਮਿਲੀ, ਮਿਰਜ਼ਾ ਰਸ਼ੀਦ ਸਾਹਿਬ, ਮਿਰਜ਼ਾ ਰਸ਼ੀਦ ਅਹਿਮਦ ਬੇਗ ਸਾਹਿਬ, ਅਤੇ ਮਿਰਜ਼ਾ ਹਮੀਦ ਆਬਦ ਸਾਹਿਬ, ਹਮੀਦ ਆਬਦ ਸਾਹਿਬ, ਫਿਰ ਭਾਬੀ ਆਬਦਾ ਬੇਗ ਸਾਹਿਬ, ਭੈਣ ਸਾਹਿਬ, ਅਤੇ ਇਹ ਇੱਕ ਐਸੇ ਤਿੰਨ ਸਤੂਨ ਨੇ ਸਟੇਜ ਦੇ, ਬਿਲਕੁਲ, ਜਿਹਨਾਂ ਦੇ ਉੱਤੇ ਸਟੇਜ ਖੜ੍ਹਾ ਹੈ, ਔਰ ਇਹਨਾਂ ਦੇ ਬਾਰੇ ਵੀ ਮੈਂ ਚਾਹਾਂਗਾ ਕਿ ਇਹ ਵੀ ਉਹੀ ਬੁਨਿਆਦਾਂ ਨੇ ਜੀ ਸਤੂਨ ਜਿੱਦਾਂ ਕਿ ਅਸੀਂ ਖੜ੍ਹੇ ਹੋਏ। ਮਿਰਜ਼ਾ ਸਾਹਿਬ ਨੇ ਮੈਨੂੰ ਬਲਕਿ ਅਲਹਮਰਾ ਦੇ ਸੂਫੀ ਸਾਹਿਬ ਦੇ ਡਰਾਮਾ ਤੋਂ ਬਾਅਦ ਜਿਹੜਾ ਪਹਿਲਾ ਡਰਾਮਾ ਮੈਂ ਕਰੀ ਮੈਂ ਕਾਫੀ ਪਸੰਦ ਕੀਤਾ ਗਿਆ ਪੂਰੇ ਆਰਟਸ ਕਾਉਂਸਲ, ਉਹ ਮਿਰਜ਼ਾ ਸ਼ੀਰ ਸਾਹਿਬ ਡਰਾਮਾ ਸੀ, ਅਤੇ ਉਸ ਤੋਂ ਫਿਰ ਉਹਨਾਂ ਨੇ ਅੱਗੇ ਉਹਨਾਂ ਦੇ ਨਾਲ ਬੇਸ਼ੁਮਾਰ ਡਰਾਮੇ ਕੀਤੇ, ਉਹ ਜਿਹੜਾ ਜਿਵੇਂ ਮਦਾਰੀ ਬਣੇ ਕੀ ਨਾਂ ਸੀ ਉਹਦਾ ਡਰਾਮੇ ਦਾ, ਡਰਾਮਾ ਮੁਖਤਲਿਫ ਨਾਮਾਂ ਤੋਂ ਹੋਇਆ, ਔਰ ਉਦੋਂ ਬੱਚਾ ਜਮੂਰਾ ਕੇ ਪਤਾ ਨਹੀਂ, ਬੱਚਾ ਜਮੂਰਾ ਦੇ ਨਾਂ ਤੋਂ ਵੀ ਹੋਇਆ, ਅਤੇ ਮੀਟਰ ਡਾਊਨ, ਫਸਟ ਟਾਈਮ ਮੀਟਰ ਡਾਊਨ ਦੇ ਨਾਂ ਦਾ, ਠੀਕ ਹੈ, ਅਮਾਲਾ ਸਾਹਿਬ ਮਦਾਰੀ ਬਣੇ ਅਤੇ ਤੁਸੀਂ ਜਮੂਰਾ, ਫਿਰ ਮੈਂ ਮਦਾਰੀ ਬਣੇ, ਕਸ਼ਮੀਰੀ ਸਾਹਿਬ ਜਮੂਰਾ, ਜਮੂਰਾ ਬਣੇ, ਫਿਰ ਇੱਕ ਵਾਰੀ ਡਰਾਮਾ ਆਇਆ ਜਦੋਂ ਮੈਂ ਮਦਾਰੀ ਬਣਿਆ ਅਤੇ ਤੁਸੀਂ ਜਮੂਰਾ ਬਣੇ।
ਤੁਸੀਂ ਮੈਨੂੰ ਇਸੀ ਨਾ ਲਵੋ, ਮੈਂ ਤੁਹਾਡੇ ਨਾਲ ਨਾ ਲਵੋ। ਉਹ ਵੀ ਮਿਰਜ਼ਾ ਸਾਹਿਬ ਦਾ ਔਰ ਅਮੀਰ ਦਾ ਸਾਹਿਬ ਵੀ ਬੜਾ ਹੀਰੋ। ਓ ਕੀ ਬਾਤ! ਔਰ ਆਪ ਦਾ ਬੇਗ ਸਾਹਿਬ ਹੈ, ਤੁਹਾਨੂੰ ਵੀ ਮਾਸ਼ਾਅੱਲਾ ਕੰਮ ਕਰ ਰਹੇ ਨੇ, ਔਰ ਜ਼ਬਰਦਸਤ ਕੰਮ ਕਰ ਰਹੇ ਨੇ, ਤੇ ਇਹ ਸਾਰੇ ਹੀ ਮਿਲ ਮਿਲਾ। ਅੱਛਾ, ਇਕਬਾਲ ਅਫੰਦੀ ਸਾਹਿਬ ਜਿਹੜੇ ਕਿ ਪਹਿਲੇ ਇੱਕ ਉਹ ਅਮਾਨੁੱਲਾ ਸਾਹਿਬ, ਉਹ ਜਿਹਨਾਂ ਦੇ ਡਰਾਮੇ ਤੋਂ ਅਮਾਨੁੱਲਾ ਸਾਹਿਬ ਜਿਹੜੇ ਜਨੂੰਨੀ ਸਨ ਤੇ ਡਰਾਮੇ ਨੂੰ ਲੈ ਕੇ ਟੁਰ ਪਏ, ਅਕਬਰ ਰਾਈ ਸਾਹਿਬ ਤੇ ਸਦਕੇ ਜਾਵਾਂ, ਤੁਹਾਡੇ ਬੜਾ ਵੱਡਾ ਇੱਕ ਮਿਸਟੇਕ ਹੋ ਜਾਂਦੀ ਸੀ। ਅਕਬਰ ਰਾਈ ਸਾਹਿਬ ਉਸਤਾਦ ਉਸਤਾਦ ਕੀ ਥੀਏਟਰ ਤੇ ਡਰਾਮਾ ਕੀਤਾ, ਹੀਰ ਰਾਂਝਾ ਕਿਹਾ ਚੰਨ ਨਿਕਲ ਰਿਹਾ ਤੇ ਇੱਧਰ ਹੀ ਓਪਨਰ ਨੂੰ ਯੂਜ਼ ਕਰਨਾ ਉਹਨਾਂ ਦਾ ਕੰਮ, ਉਹਨਾਂ ਨੇ ਯੂਜ਼ ਕੀਤਾ। ਔਰ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਉਹਨਾਂ ਨੇ ਨਿਊ ਨਵੇਂ ਆਰਟਿਸਟ ਨੂੰ ਬਹੁਤ ਚਾਂਸ ਦਿੱਤਾ, ਬਿਲਕੁਲ ਜਿਹਦੇ ਜੋ ਅਮਾਨਤ ਚੰਨ ਵੀ ਉਹਨਾਂ ਦੀ ਦਰਿਆਫਤ ਤੇ ਹੋਰ ਬਹੁਤ ਸਾਰੇ ਆਰਟਿਸਟ, ਮੈਨੂੰ ਵੀ ਕਹਿ ਲਓ, ਮੈਂ ਵੀ ਇਬਤਦਾਈ ਡਰਾਮੇ ਉਹ ਨਵੇਂ ਬੰਦਿਆਂ ਨੂੰ ਕੰਮ ਦਿੰਦੇ ਹੁੰਦੇ ਸਨ। ਹਾਂ ਬਿਲਕੁਲ, ਅਕਬਰ ਰਾਈ ਸਾਹਿਬ ਬਿਲਕੁਲ, ਬਾਕੀ ਉਹ ਵੀ ਸਤੋਨ ਸਨ, ਬਹੁਤ ਜ਼ਬਰਦਸਤ। ਉਹਨਾਂ ਨੂੰ ਗੁਫਾਰ ਕੋਡੂ ਆਪਣਾ ਆਪਣਾ ਆਇਆ ਹੈ ਗੁਫਾਰ, ਉਹ ਇੱਕ ਦਿਨ ਗੱਡੀ ਚਲਾਉਣ ਡਿਆ ਸੀ, ਤਕੀਆ ਰੱਖ ਕੇ ਠਾਕਰ ਸਾਹਿਬ ਦਾ ਪਿੱਛੇ ਬੈਠੇ ਸਨ ਕੋਈ ਫਨਕਾਰ ਖਵਾਤੀਨ, ਉਹ ਕਿਤੇ ਊਂਗ ਆਈ ਸੀ, ਇੱਕ ਪਿੰਡੀ ਜਾ ਰਿਹਾ ਸਰ, ਅਤੇ ਠਾਕੁਰ ਸਾਹਿਬ ਨੇ ਕਿਹਾ ਤੂੰ ਚਲਾ। ਉਹ ਜਿਸ ਵੇਲੇ ਉੱਠੀ ਹੋਣਾ ਤਾਂ ਉਹਦੀਆਂ ਚੀਖਾਂ ਨਿਕਲ ਗਈਆਂ ਕਿ ਗੱਡੀ ਆਪ ਚੱਲ ਰਹੀ ਹੈ, ਉਹਨੇ ਦਰਜ ਨਹੀਂ ਮੈਂ ਇਫਤਖਾਰ ਗੱਡੀ ਚੱਲਣ ਡੇ, ਉਹ ਅੱਸੀ ਜਾ ਰਿਹਾ, ਉਹ ਚੀਖਾਂ ਮਾਰ ਜਾਣ ਤੋਂ ਬੈਠਾ, ਉਹ ਵਿੱਚ ਬੈਠਾ। ਮੈਂ ਕਹਿੰਦਾ ਕਿ ਐਸਾ ਸ਼ਹਿਜ਼ਾਦਾ ਆਦਮੀ ਗੁਫਾਰ, ਉਹ ਆਰਟਿਸਟ ਬਹੁਤ ਆ, ਬਹੁਤ ਆਲਾ ਆਰਟਿਸਟ। ਮੈਂ ਵੀ ਇੱਕ ਦਿਨ ਠਾਕਰ ਸਾਹਿਬ ਦੇ ਨਾਲ ਨਾ ਸੀ ਗਿਆ ਲਾਲ ਬਾਦਸ਼ਾਹ ਮਰੀਤ ਉਹਨਾਂ, ਅਤੇ ਮੇਰੇ ਨਾਲ ਵੀ ਇੰਜੀ ਮੇਰੀ ਚੀਖ ਨਿਕਲੀ। ਅੱਛਾ, ਹਾਂ ਠਾਕਰ ਸਾਹਿਬ ਮੈਨੂੰ ਕਹਿੰਦੇ ਯਾਰ ਰਸਤੇ ਦੇ ਵਿੱਚੋਂ ਲੈਣਾ ਇੱਕ ਬੰਦੇ ਨੂੰ, ਇੱਕ ਆਰਟਿਸਟ ਨੂੰ। ਮੈਂ ਕਿਹਾ ਠੀਕ ਹੈ, ਤਾਂ ਸਕੀਮ ਮੋੜੀ ਉੱਥੋਂ, ਉਦੋਂ ਇੱਥੇ ਹੀ ਆਇਆ ਸੀ ਲੈ ਦੇ, ਅਤੇ ਅਸੀਂ ਇੱਧਰੋਂ ਗੱਡੀ ਮੋੜੀ ਹੈ ਅਤੇ ਬਾਹਰ ਨੂੰ ਤਕੀਆ ਲੈ ਕੇ ਨਾ ਖਲੋਤਾ ਹੈ ਗੁਫਾਰ ਸਾਹਿਬ ਸੜਕ ਦੇ ਉੱਤੇ, ਰੁਕੇ ਨੇ ਅਤੇ ਠਾਕਰ ਸਾਹਿਬ ਉਤਰੇ ਨੇ, ਅਤੇ ਮੇਰੇ ਤਾਂ ਮੈਂ ਫਰੰਟ 'ਤੇ ਬੈਠਾ ਨਾਲ ਨਾ ਅੱਗੇ, ਠਾਕਰ ਸਾਹਿਬ ਉੱਤਰ ਕੇ ਪਿੱਛੇ ਆ ਗਏ ਨੇ, ਉਹਨੇ ਤਕੀਆ ਜਿਹੜਾ ਅੰਦਰ ਘਰੋਂ ਲਿਆਇਆ ਸੀ ਨਾ, ਮੈਂ ਕਿਹਾ ਸੌਣ ਵਾਸਤੇ ਚੱਲ ਲਿਆ, ਉਹਨੇ ਤਕੀਆ ਸੀਟ 'ਤੇ ਰੱਖਿਆ ਅਤੇ ਬਹਿ ਗਿਆ, ਅਤੇ ਗੱਡੀ ਉਹਨੇ ਇਸ ਕਰਕੇ ਬੈਠ ਕੇ ਗੇਅਰ 'ਚ ਪਾਈ, ਅਤੇ ਮੈਂ ਕਿਹਾ ਗੱਡੀ ਖਿਲਾਰ ਹੋ, ਐਡੀ ਦੂਰ ਸਫ਼ਰ ਜਾਣਾ ਅਤੇ ਇਹ ਚਲਾਏਗਾ ਗੁਫਾਰ? ਉਹ ਕਹਿੰਦੇ ਠਾਕਰ ਸਾਹਿਬ ਦੀਆਂ ਚਲਾਣੀਆਂ ਵੇਖ, ਰਸਤੇ ਦੋ ਜਗ੍ਹਾ ਚਲਾਨ ਵੀ ਕਰਾਇਆ ਉਹਨੇ ਕਿ ਬੱਚਾ ਗੱਡੀ ਚਲਾ ਰਿਹਾ। ਇਸਮਾਇਲ ਤਾਰਾ ਸਾਹਿਬ ਕਰਦੇ, ਮੈਂ ਕਹਿੰਦਾ ਜੀ ਦੇਖੋ, ਇਸਮਾਇਲ ਤਾਰਾ ਸਾਹਿਬ ਦਾ ਜ਼ਿਕਰ ਨਾ ਹੋਵੇ ਤੇ ਇਹ ਕਿਵੇਂ ਹੋ ਸਕਦਾ? ਮੇਰੇ ਉਸਤਾਦ, ਮੇਰੇ ਵੱਡੇ ਭਾਈ, ਔਰ ਮੈਂ ਉਹਨਾਂ ਕੋਲੋਂ ਬਹੁਤ ਕੁਛ ਸਿੱਖਿਆ। ਅਗਰ ਟੈਲੀਵਿਜ਼ਨ ਦੀ ਡਾਇਰੈਕਸ਼ਨ ਵਾਲੇ ਪਾਸੇ ਮੈਂ ਟੋਰੇ ਆ ਨਾ, ਤੇ ਇਹ ਇਸਮਾਇਲ ਤਾਰਾ ਸਾਹਿਬ ਬੜੇ, ਤੇ ਉਹਨਾਂ ਦਾ ਬੜਾ ਸਾਥ। ਤੁਸੀਂ ਦੱਸੋ ਉਹਨਾਂ ਦਾ, ਮੈਂ ਕਿਉਂ ਦੱਸ ਰਿਹਾ ਵਾ, ਤੁਸੀਂ ਤਾਰਾ ਸਾਹਿਬ ਦੀ ਗੱਲ ਸੁਣਾਓ। ਜਦੋਂ ਕਰਾਚੀਓਂ ਆਏ ਸੀ, ਹਾਂ ਹਾਂ, ਤੇ ਸਾਨੂੰ ਬਸ ਇੰਝ ਲੱਗਦਾ ਸੀ ਕਿ ਹੁਣ ਇਹੋ ਹੀ ਕੰਮ ਕਰਨਗੇ, ਰੋਟੀਆਂ ਕਲੈਪਾਂ ਤੇ ਐਡੇ ਮਜ਼ੇ ਆਇਆ, ਔਰ ਢਾਈ ਸੁਲਝੇ ਹੋਏ ਆਏ। ਅੱਛਾ ਦੇਖੋ, ਐਸਾ ਕਰਤੇ ਹੈ ਕਿ ਨਾ ਬਸ ਜੀ ਔਰ ਜਦੋਂ ਇਹ ਗੱਲ ਹੁੰਦੀ ਨਾ, ਤਾਰਿਕ ਜਵੇਦ ਸਾਹਿਬ ਔਰ ਆਬਦ ਖਾਨ ਸਾਹਿਬ ਔਰ ਇਸ ਤਰ੍ਹਾਂ ਦਾ ਸਿਲਸਿਲਾ ਆਰਟਿਸਟਾਂ ਦੀ ਗੁਫ਼ਤਗੂ ਹੋ ਰਹੀ ਹੁੰਦੀ, ਅਤੇ ਕੁਛ ਆਰਟਿਸਟ ਨਾ ਪਹਿਲੀ ਵਾਰੀ, ਹੁਣ ਮਾਸ਼ਾਅੱਲਾ ਸਾਡੇ ਆਰਟਿਸਟ ਇੰਡੀਆ ਦੀਆਂ ਫਿਲਮਾਂ ਕਰਨ ਜਾ ਰਹੇ ਨੇ, ਅਤੇ ਪਹਿਲੀ ਫਿਲਮ ਜਿਹੜੀ ਇੱਥੇ ਪੰਜਾਬ ਦੇ ਵਿੱਚ ਕਰਨ ਗਏ ਸਨ ਨਾ, ਉਹ ਸਰਦਾਰ ਕਮਾਲ ਸਾਹਿਬ, ਤਾਰਿਕ ਜਵੇਦ ਸਾਹਿਬ ਔਰ ਅਸ਼ਰਫ ਰਾਈ ਸਾਹਿਬ। ਹਾਂ, ਅਸ਼ਰਫ ਰਾਈ ਸਾਹਿਬ, ਅਤੇ ਅਸ਼ਰਫ ਰਾਈ ਸਾਹਿਬ ਵੀ ਸਾਡੇ ਸਟੇਜ ਦਾ ਬਹੁਤ ਵੱਡਾ ਨਾਮ ਔਰ ਸਾਡੇ ਉਸਤਾਦਾਂ 'ਚ ਹੀ ਉਹਨਾਂ ਦਾ ਸ਼ੁਮਾਰ ਹੈਗਾ, ਅਤੇ ਉਹਨਾਂ ਦੇ ਬਾਰੇ ਕੁਛ ਮੈਂ। ਅਸ਼ਰਫ ਰਾਈ ਸਾਹਿਬ ਅਤੇ ਮੈਂ, ਅਸੀਂ ਵੀ ਉਸ ਜ਼ਮਾਨੇ ਡਰਾਮੇ ਕਰਦੇ ਹਾਂ ਜਦੋਂ ਡਰਾਮੇ ਸ਼ੁਰੂ ਹੋ ਜਾਣ, ਗ੍ਰਿਫਨ ਹਾਲ ਕਰਨ ਡਏ ਹਾਂ, ਕਿਸੇ ਬਾਗ 'ਚ ਕਰਨ ਡਏ ਹਾਂ, ਕਿਸੇ ਗਲੀ 'ਚ ਕਰਨ ਡਏ ਹਾਂ, ਉਸ ਜ਼ਮਾਨੇ ਦੇ ਮੇਰੇ, ਅਤੇ ਉਹ ਸ਼ਰਾਰਤੀ, ਯਾਨੀ ਕਿ ਇੱਕ ਵਾਰੀ ਮੈਂ ਅਤੇ ਉਹ ਰੂਮਮੇਟ ਹੈਗੇ ਸੀ ਪਿੰਡੀ, ਉਹ ਰਾਤ ਦੇ ਆ ਗਏ ਸੀ, ਅਤੇ ਅਸੀਂ ਮੈਂ ਅਤੇ ਕਵੀ ਸਾਹਿਬ ਅਤੇ ਸੁਹੇਲ ਸਾਹਿਬ ਜੀ ਸਵੇਰੇ ਪਹੁੰਚੇ, ਅਤੇ ਮੈਂ ਕਿਹਾ ਅਸ਼ਰਫ ਰਾਈ ਸਾਹਿਬ, ਮੈਂ ਬਜ਼ੁਰਗਾਂ ਕੋਲੋਂ ਸੁਣਿਆ ਕਿ ਜਿਹੜਾ ਰੂਮਮੇਟ ਹੁੰਦਾ ਨਾ, ਉਹਦੇ ਕੋਲੋਂ ਉਹਦੀਆਂ ਆਦਤਾਂ ਪੁੱਛਦੀਆਂ ਨੇ, ਤਾਂ ਕਿ ਉਹ ਮੈਂ ਨਾ ਕਰਾਂ, ਅਤੇ ਮੈਨੂੰ ਪਲੀਜ਼ ਆਪਣੀਆਂ ਆਦਤਾਂ ਦੱਸ ਕੇ, ਜੇ ਮੈਂ ਫਿਰ ਕਹਿ ਤੁਹਾਨੂੰ ਪਸੰਦ ਨਹੀਂ, ਲੋ ਉਹ ਆਦਤਾਂ ਦੱਸਣ ਲੱਗੇ, ਅਤੇ 12 ਵੱਜ ਗਏ, ਅਤੇ ਮੇਰਾ ਹੱਸ ਹੱਸ ਕੇ ਅੱਖਾਂ ਬਾਹਰ ਆ ਗਈਆਂ। ਜੁਮੇ ਦਾ ਟਾਈਮ ਸੀ, ਮੈਂ ਵੁਜ਼ੂ ਕਰਕੇ ਜੁਮਾ ਕਰਨਾ, ਉਦਲ ਕਰਕੇ ਚਲ, ਉਹਨਾਂ ਦੀਆਂ ਆਦਤਾਂ ਨਹੀਂ ਖਤਮ, ਕਿ ਮੈਨੂੰ ਇਹ ਪਸੰਦ, ਹਰ ਕਹਿ ਗਿਆ ਐਸਾ ਹੀ। ਦੋ ਮਾਈਆਂ ਸਾਡੇ ਸਟੇਜ 'ਤੇ ਮੇਲ ਆਰਟਿਸਟਾਂ ਨੇ ਰੋਲ ਪਰਫਾਰਮ ਕੀਤੇ, ਪਹਿਲਾ ਡਰਾਮਾ ਖੁਦਕੁਤਾਰੀਆਂ ਜਿਹੜਾ ਮੇਰੇ ਮੁਸ਼ਾਹਦੇ 'ਚ, ਗਯੂਰ ਅਖਤਰ ਸਾਹਿਬ ਸਾਡੇ ਲੇਜੈਂਡ, ਔਰ ਉਹ ਰਾਈਟਰ ਡਾਇਰੈਕਟਰ ਪ੍ਰੋਡਿਊਸਰ
ठीक है, और उन्हों का वो ड्रामा और अनायत अंजन साहब ने माँ का रोल किया रेडियो के बेसिक आर्टिस्ट, ठीक है, और नहीं मैं जज कर सकिया कि यह मेल है या फीमेल है। फिर गयूर अख्तर साहब एक ऐसी शख्सी है साढ़े कि वह जो तुम्हें पता कुतकता दियाँ एक हिस्टोरिकल प्ले है जिन्हें जुगत न और ये इस कॉमेडी भी बिल्कुल इस सबजैक्ट न थॉट ऑफ स्कूल बड़े चले। और उस तो बाद बशीर एंड ट्रबल दे विच माँ का रोल माई का रोल आरफ अली साहब किया और वायलेट करैक्टर उन्होंने किया। लोग बाद कहने से माई है कौन, फिर विग ला के दिखाते विग ला के बड़ी सारी कला। अच्छा तो माई का रोल मैं भी किया। अच्छा जी बशीर एंड ट्रबल बशीर एंड ट्रबल नहीं और कुत कुतार। अच्छा मैं अम्मी बनी हाँ ते ओनी अपना ओ जिना दे पुत्र हुंदे ने मुजाद बाद साहब और रमानुल्ला साहब। अच्छा अच्छा मैं भी कीता है हाल नंबर 2 दे विच। अच्छा तुसी ओ हाल नंबर 2 च कीता। मैं ओदो ए ड्रामा वेख्या सी जदों हाल 2 बने ही नहीं 3 नंबर हाल दे सामने कनाता लगा के ते नुआर दियां कुर्सियां ते उत्थे है स्टेज लकड़ियां दी फटिया दी उत्थे ड्रामा मैं देखिया सी जिदे विच इक अपनी आर्टिसन मैवर साहब दी भैन जेब जेब ए उहदे विच हीरोइन सन उस ड्रामे दे विच। ते अच्छा इक ताया जी साडी फील्ड अनायत लाहरी साहब। अनायत लाहरी साहब क्या उन्हां दे गल्लां ते क्या उन्हां दीआं टोनां ते क्या उन्हां दीआं टैंपो बलदे सन लाइट भी नहीं हुंदी स्टेज करने हुंदे सा फैसलाबाद लाल मिल कुछ इस तरह का ना सी उहदा वो मिल बंद हो गई जे भी उत्थे मौजूद है ग्रोथ करके इस स्टेज स्टेज पूरी दुनिया ते रोशनास होया। और एक ड्रामा सी ड्रामा कीता है कि कनक दे के आटा दे के चौल दे के लोकी बह रहे सी ਅਜੇ ਟਿਕਟ ਨਹੀਂ ਉਹ ਇਹ ਚੀਜ਼ਾਂ ਦੇ ਦੇ ਨੇ ਘਰ 'ਚ ਜੋ ਹੋਏਗਾ ਲਿਆ ਪ੍ਰੋਡਿਊਸਰ ਨੂੰ ਕੀ ਬਚਿਆ ਜੀ ਮਨ ਗੰਦਮ ਬਚ ਗਈ। ਅੱਛਾ ਤੇ ਉਹ ਜਿਹੜਾ ਯਾਨੀ ਕਿ ਰੋਟੀ ਦੇ ਚਾਰ ਰੱਖ ਕੇ ਲਾਇਆ ਉਹਨੂੰ ਪਿੱਛੇ ਬਿਠਾਇਆ ਜਾਂ ਸੈਂਟਰ 'ਚ? ਨਹੀਂ ਉਹ ਥੜੀ ਜੀ ਬਣਾਈ ਸੀ ਉਹਨੇ ਮਿੱਟੀ ਦੀ ਤੇ ਦਰੀ ਪਾਈ ਸੀ ਉੱਤੇ ਤੇ ਅਗਲੇ ਵਾਲੇ ਜਿਹੜੇ ਨੇ ਮੈਂ ਉਹ ਕਣਕ ਦੇ ਕੇ ਬੈਠੇ ਸੀ ਪਿੱਛੇ ਬਾਜਰਾ ਦੇ ਕੇ ਲਾਈਕ ਦੈਟ। ਅੱਛਾ ਮੈਨੂੰ ਦੱਸੋ ਕਿ ਇਸ ਇਹ ਮਹਿਮੂਦ ਰਾਣਾ ਸਾਹਿਬ ਦਾ ਡਰਾਮਾ ਸੀ? ਇਹ ਮਹਿਮੂਦ ਰਾਣਾ ਸਾਹਿਬ ਆਪਣਾ ਫਾਰੂਕ ਸਾਹਿਬ ਜਿਹੜੇ ਅਸਿਸਟੈਂਟ ਸਨ ਉਹ ਫੌਤ ਹੋ ਗਏ ਨੇ ਜਿਹੜੇ ਉਹ ਸਨ ਡਾਇਰੈਕਟਰ ਮੀਆਂ ਫਾਰੂਕ ਸਾਹਿਬ ਉਹ ਨਾਲ ਸਨ ਬਿਲਕੁਲ ਬਿਲਕੁਲ ਅਫਜ਼ਲ ਮੱਟੂ ਦੇ ਵੱਡੇ ਅਫਜ਼ਲ ਸਾਹਿਬ ਮਲਕ ਅਫਜ਼ਲ ਉਹ ਸਨ ਬਿਲਕੁਲ। ਤੁਹਾਨੂੰ ਯਾਦ ਨਹੀਂ ਗਾ ਸ਼ਾਇਦ ਉਹ ਡਰਾਮੇ 'ਚ ਮੈਂ ਵੀ ਸਾਂ। ਯਾਨੀ ਤੁਸੀਂ ਜੀ ਹਾਂ ਪੁਰਾਣੇ ਜੀ ਹਾਂ ਉਹ ਦਰੀ ਜੀ ਵਿਸ਼ੀ ਸੀ ਉਹ ਗਲੀ ਦੇ ਨਾ ਇੱਧਰ ਵੀ ਇੱਕ ਗਲੀ ਸੀ ਕਿ ਇੱਧਰ ਗਲੀ ਸੀ ਸਾਹਮਣੇ ਗਲੀ ਸੀ ਪਿੰਡ ਸੀ ਉਹ ਪਿੰਡ ਜਿਹਾ ਸੀ ਪਿੰਡ ਦੀ ਗਲੀ ਤੇ ਮੈਨੂੰ ਅਜੇ ਤੱਕ ਯਾਦ ਹੈ ਉਹ ਦਰੀ ਵਿਸ਼ੀ ਕਿਸੇ ਦੇ ਘਰ ਦੇ ਕੇ ਉੱਥੇ ਅਸੀਂ ਡਰਾਮਾ ਕਰਦੇ ਹਾਂ ਤੇ ਨਾਲ ਉਹ ਨਾਲੀਆਂ ਨਹੀਂ ਹੈ ਉਹ ਪਰਲੇ ਪਾਸੇ ਨਾਲੀ ਵਿੱਚ ਤੇ ਬੱਚਾ ਇੱਕ ਨਾਲੀ 'ਚੋਂ ਵੀ ਡਿੱਗ ਗਿਆ ਉਹਦਾ ਨਵਾਂ ਨਵਾਂ ਬਿਲਕੁਲ ਕੋਈ ਹੀਰੋ ਟਾਈਪ ਬਾਊ ਜਿਹਾ ਰੋਲ ਸੀ ਉਹ ਮੈਨੂੰ ਯਾਦ ਹੈਗਾ ਉਦੋਂ ਮੈਨੂੰ ਪਤਾ ਨਹੀਂ ਉਸ ਡਰਾਮੇ ਦਾ 1000 ਕੇ 500 ਰੁਪਏ ਇਸ ਤਰ੍ਹਾਂ ਦਾ ਫੀਸ ਉਸ ਤੋਂ ਬੜੀ ਗੱਲ ਨਹੀਂ ਸੀ। 1000 ਪਾ ਕੇ ਮੈਂ ਇਰਫਾਨ ਹਾਸ਼ਮੀ ਸਾਹਿਬ ਤੇ ਤਾਰਕ ਬੜਾ 1000 ਪਾ ਕੇ ਗੱਡੀ ਤੇ ਅਸੀਂ ਕਰਾਚੀ ਗਏ ਉਹ ਜ਼ਮਾਨੇ। ਅੱਛਾ ਜੀ 3000 ਨੂੰ ਕੇਸਟਾਂ ਵੀ ਤੁਸੀਂ ਉੱਤੇ ਬਹੁਤ ਸੁਣੀਆਂ ਸਨ ਉਸ ਗੱਡੀ ਤੁਹਾਨੂੰ ਕੌਣ ਦੱਸਦਾ ਮੈਨੂੰ ਦੱਸੋ ਕਿ ਮੈਂ ਵੀ ਤੁਹਾਡੀ ਬੇਟੀ ਹਾਂ ਔਰ ਮੈਂ ਤਾਂ ਪੁਰਾਣੀ ਬੇਟੀ ਨਹੀਂ ਤੁਹਾਡੇ ਤੋਂ ਪੁਰਾਣੀ ਨਹੀਂ ਕਿਉਂਕਿ ਰਹੇ ਜੋ ਸਾਰੀ ਜ਼ਿੰਦਗੀ 35-40 ਸਾਲ ਹੋ ਗਏ ਨੇ ਅਸੀਂ ਤੇ ਤੁਸੀਂ ਹੋ ਗਏ ਅਸੀਂ ਤੇ ਦਾਈਆਂ ਵਾਂ ਸੀ ਇਸ ਫੀਲਡ ਦੀਆਂ ਸਾਰਿਆਂ ਦੀਆਂ ਨਬਜ਼ਾਂ ਤੇ ਸਾਰਿਆਂ ਦੇ ਨਾੜੂਆਂ ਦਾ ਸਾਨੂੰ ਪਤਾ ਹੈ ਤੇ ਅੱਲਾ ਪਾਕ ਜ਼ਿੰਦਗੀ ਜ਼ਿੰਦਗੀ ਕਰ ਦੇਵੇ। ਅੱਛਾ ਮੈਂ ਸੋਚ ਰਿਹਾ ਵਾ ਕਿ ਅਗਰ ਗਾਗੇ ਦਾ ਨਾਨਾ ਨਾ ਲਿਆ ਤਾਂ ਉਹਨੇ ਲੰਬਾ ਚ ਤੁਹਾਡੇ ਨਾਲ ਬਹੁਤ ਨਾਰਾਜ਼ ਹੋਣਾ। ਗਾਗੇ ਦੀ ਅੰਮੀ ਨੇ ਸਾਡਾ ਅੱਜ ਕੀਤਾ ਜੀ ਬੜਾ ਗਾਗਾ ਤੇ ਇੱਕ ਹੈਗਾ ਨਾ ਉਹ
ਕੀ ਕਹਿੰਦੇ ਲੁੱਡੋ ਦੀ ਗੀਟੀ ਮਜ਼ਾ ਆ ਰਿਹਾ ਚੱਲ ਰਹੀ ਹੈ ਪਿਆਰੇ ਸਾਰੇ ਪਿਆਰੇ ਆਰਫ ਗਿੱਲ ਅੱਲਾ ਬਖਸ਼ੇ ਇਮਤਿਆਜ਼ ਆਪਣਾ ਤੇ ਆਰਫ ਗਿੱਲ ਸਾਹਿਬ ਨੇ ਜਦੋਂ ਮੈਨੂੰ ਮਿਲਿਆ ਤੇ ਮੈਂ ਹਮੇਸ਼ਾ ਹੀ ਕਹਿਣਾ ਗਿੱਲ ਜੋ ਨਾ ਕਹਿ ਸਕਾ ਉਹਨਾਂ ਨੇ ਅੱਗੋਂ ਕਹਿਣਾ ਉਹੀ ਰਾਜ਼ ਗਿੱਲ ਅੱਛਾ ਅਸੀਂ ਖਵਾਤੀਨ ਦਾ ਆਪਣੇ ਇਸ ਪ੍ਰੋਗਰਾਮ 'ਚ ਘੱਟ ਜ਼ਿਕਰ ਕੀਤਾ ਲੇਕਿਨ ਮਹਿਵਿਸ਼ ਸਾਹਿਬਾ ਦਾ ਮੈਂ ਜ਼ਰੂਰ ਕਰਾਂਗਾ ਮਹਿਵਿਸ਼ ਕਿ ਇੱਕ ਐਸੀ ਫਨਕਾਰਾ ਜਿਹੜੀ ਸਟੇਜ ਦੇ ਉੱਤੇ ਬਹੁਤ ਸਾਰਾ ਉਹਨਾਂ ਨੇ ਕੰਮ ਕੀਤਾ ਸਟੇਜ 'ਤੇ ਜਿਵੇਂ ਪੰਬੀਰੀ ਨਹੀਂ ਪਾਉਂਦੀ ਅੱਲਾ ਦੀ ਕਿਸਮ ਉਹਨਾਂ ਦਾ ਵੀ ਹਰ ਐਕਟਰ ਨਾਲ ਪਿਆਰ ਕਿਆ ਹਰ ਇੱਕ ਨਾਲ ਬਿਲਕੁਲ ਸਕੀਆਂ ਭੈਣਾਂ ਵਾਂਗੂ ਰਹਿੰਦੇ ਸੀ ਇਸ ਤਰ੍ਹਾਂ ਹੀ ਇਸ ਤਰ੍ਹਾਂ ਹਰ ਇੱਕ ਨਾਲ ਔਰ ਤੁਹਾਡੀ ਲੜਾਈ ਹੋ ਗਈ ਨਾ ਤਾਂ ਫਿਰ ਉਹਨੂੰ ਇਹ ਨਹੀਂ ਕਿ ਪਰਾਂ ਨਿਕਲ ਜਾਂਦੇ ਬੰਦਾ ਕਹਿੰਦਾ ਨਾ ਕਹਿੰਦਾ ਮੁੜ ਬੰਦੀਆਂ ਦੀ ਲੜਾਈ ਨਹੀਂ ਨਹੀਂ ਆ ਕੇ ਛੁੜਾ ਕੇ ਸੁਲਾ ਕਰਾ ਕੇ ਦੋ ਦੋ ਚਪੇੜਾਂ ਲਾ ਕੇ ਫਿਰ ਜਾਂਦੇ ਸੀ ਐਸਾ ਹੀ ਨਹੀਂ ਉਸ ਤਰ੍ਹਾਂ ਜਾਣਾ ਐਸਾ ਹੀ ਐਸਾਨ ਸੀ ਔਰ ਹੁਣ ਵੀ ਹੈ ਕਿ ਐਸੀ ਫਨਕਾਰਾ ਐਸੀ ਫਨਕਾਰਾ ਕਿਆ ਬਾਤ ਹੈ ਅੱਲਾ ਪਾਕ ਜ਼ਿੰਦਗੀ ਰੀਨਾ ਸਦੀਕੀ ਸਾਰੇ ਫੋਨ ਦੇ ਉੱਤੇ ਗੱਲ ਹੁੰਦੀ ਰਹਿੰਦੀ ਹੈ ਕਿਧਰੇ ਕੋਈ ਸਲਾਮ ਦੁਆ ਲੜਕੀਆਂ ਦਾ ਜ਼ਿਕਰ ਹੋਇਆ ਦੇਖੋ ਕਿ ਨਰਗਸ ਇੱਕ ਐਸਾ ਨਾਮ ਹੈ ਠੀਕ ਹੈ ਹਰ ਹਵਾਲੇ ਦੇ ਨਾਲ ਸਾਡੀ ਫੀਲਡ ਦਾ ਮੈਂ ਸਮਝਦਾ ਕਿ ਇੱਕ ਮੁਖੜਾ ਹੈ ਇੱਕ ਨਰਗਸ ਮੇਰੀ ਮੋਸਨਾ ਕਿਸ ਤਰ੍ਹਾਂ ਕਿਸ ਤਰ੍ਹਾਂ ਮੈਂ ਇੱਕ ਹੱਜ ਕੀਤਾ ਦੋ ਕੀਤਾ ਅਤੇ ਮੈਂ ਕਿਹਾ ਬਸ ਹੋ ਗਿਆ ਜਨ ਨਰਗਸ ਸਾਹਿਬ ਨੇ ਕਿਹਾ ਜਵਾਬ ਸਾਹਿਬ ਮੈਂ ਐਤ ਕੀ ਤੁਹਾਡੇ ਨਾਲ ਇੱਥੇ ਜਾਣਾ ਜੇ ਤੁਸੀਂ ਨਾ ਲੈ ਕੇ ਗਏ ਤਾਂ ਮੈਂ ਕਿਆਮਤ ਨੂੰ ਤੁਹਾਡਾ ਗਰੀਬਾਨ ਫੜ ਲੈਣਾ ਵਾਹ ਵਾਹ ਲਓ ਜੀ ਇਹ ਤੀਸਰਾ ਯਾਨੀ ਹੱਜ ਉਹਨਾਂ ਨੇ ਇਸ ਤਰ੍ਹਾਂ ਮੇਰੇ ਕੋਲ ਕਰਾਇਆ ਔਰ ਉਸ ਤੋਂ ਬਾਅਦ ਫਿਰ ਲੈਣਾ ਲੱਗ ਗਏ ਬਿਲਕੁਲ ਫਿਰ ਦੀਦਾਰ ਉਹ ਫਿਰ ਉਹ ਸਹਿਮਾ ਸਾਰੀਆਂ ਹੀ ਸਾਹਿਬਾ ਜੀ ਨਿਸ਼ੋ ਜੀ ਸ਼ੀਬਾ ਭੱਟ ਖੁਸ਼ਬੂ ਖੁਸ਼ਬੂ ਬਾਲਦਾ ਅੱਲਾ ਬਖਸ਼ੇ ਫਿਰ ਕੋਮਲ ਕਿਸੇ ਦੀ ਜ਼ਾਹਿਰ ਨੂੰ ਦੇਖ ਕੇ ਤੇ ਉਹਦੇ ਅੰਦਰ ਨੂੰ ਨਹੀਂ ਤੁਸੀਂ ਜਾਣ ਸਕਦਾ ਜ਼ਾਹਿਰ ਮੇ ਵੀ ਕਿਸੇ ਮਜਬੂਰੀ ਨਾਲ ਜਾਂ ਕਿਸੇ ਸਿਚੁਏਸ਼ਨ 'ਚ ਕੁਝ ਹੋ ਸਕਦਾ ਜਿਹੜਾ ਤੁਹਾਨੂੰ ਪਸੰਦ ਨਾ ਆਇਆ ਲੇਕਿਨ ਪਲੀਜ਼ ਉਹਦਾ ਫੈਸਲਾ ਨਾ ਕਰ ਲਿਆ ਕਰੋ ਮੈਂ ਸੋਰੀ ਟੂ ਸੇ ਵੀ ਆਰ ਆਲ ਰਸ਼ ਟੂ ਜੱਜ ਯਾਨੀ ਅਸੀਂ ਜਲਦੀ ਨਾਲ ਫੈਸਲਾ ਕਰ ਲੈਣਾ ਕਿ ਭੈੜਾ ਨੋ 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 ਵੇਟ ਸਰਕਾਰ ਅਲੀ ਇਸਲਾਮ ਫਰਮਾਉਂਦੇ ਕਿਸੇ ਬਾਰੇ ਕਿਹਾ ਜੀ ਉਹ ਕੈਸਾ ਆਪਣੇ ਕਿਹਾ ਵੇਟ ਕੈਸਾ ਆਪਣੇ ਕਿਹਾ ਵੇਟ ਕਦੋਂ ਤੱਕ ਜਦੋਂ ਮਰ ਨਹੀਂ ਜਾਂਦਾ ਇਹਦੇ ਮਰਨੇ 'ਤੇ ਫੈਸਲਾ ਹੋ ਜਾਏਗਾ ਤੁਸੀਂ ਫੈਸਲੇ ਨਾ ਕਰੋ ਪਲੀਜ਼ ਇਹ ਅੱਲਾ ਦਾ ਕੰਮ ਅੱਲਾ ਦਾ ਕੰਮ ਹੈ ਕਿਸੇ ਦੇ ਜ਼ਾਹਿਰ ਨੂੰ ਦੇਖ ਕੇ ਇਸ ਤਰ੍ਹਾਂ ਇੱਕਦਮ ਮੂੰਹ ਲਫ਼ਜ਼ ਨਾ ਬੋਲ ਔਰ ਖਾਸ ਤੌਰ 'ਤੇ ਹੈ ਜੋ ਮੋਟਰਸਾਈਕਲ ਦਾ ਮੁੰਡਾ ਜਾ ਰਿਹਾ ਕਿਸੇ ਨੂੰ ਕਹਿਣਾ ਫਲਾਣੀ ਮਾਂ ਦਾ ਪੁੱਤਰ ਵੈਰੀ ਬੈਡ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਜੋ ਅਸਲ ਤੁਸੀਂ ਜ਼ਾਹਰ ਦੇਖ ਕੇ ਫੈਸਲਾ ਨਹੀਂ ਕਰਨਾ ਚਾਹੀਦਾ ਜਿਸ ਤਰ੍ਹਾਂ ਨਰਗਸ ਆਪਣੇ ਅਰੂਜ ਟਾਈਮ 'ਚ ਵੀ ਔਰ ਹੁਣ ਵੀ ਕਈਆਂ ਘਰਾਂ ਦੀ ਕਫਾਲਤ ਬਿਲਕੁਲ ਠੀਕ ਹੈ ਨਾ ਦੇਖਿਆ ਔਰ ਮੈਨੂੰ ਕਹਿ ਕੇ ਇਹਨੂੰ ਲੈ ਕੇ ਜਾਣਾ ਇੱਥੇ ਇਹ ਮੇਰੇ ਵੱਲੋਂ ਆਏਗਾ ਅਤੇ ਇਹ ਬੜੀ ਗੱਲ ਹੁੰਦੀ ਹੈ ਫਿਰ ਦਿਲ ਖੋਲ੍ਹ ਕੇ ਖਿਦਮਤ ਉਹਨੇ ਬਹੁਤ ਜ਼ਿਆਦਾ ਖਿਦਮਤ ਹੁਣ ਤੱਕ ਕਿ ਮੈਨੂੰ ਤਾਂ ਖੈਰ ਨਹੀਂ ਜ਼ਿਆਦਾ ਪਤਾ ਇਸ ਗੱਲ ਦਾ ਲੇਕਿਨ ਜੋ ਸ਼ਨੀਦ ਹੈ ਜੋ ਪਤਾ ਕਿ ਉਹ ਲੋਕ ਜਿਹਨਾਂ ਦੀ ਕਫਾਲਤ ਹੁੰਦੀ ਰਹੀ ਉਹਨਾਂ 'ਚੋਂ ਕਈਆਂ ਨੇ ਦੱਸਿਆ ਅਤੇ ਅੱਲਾ ਪਾਕ ਇਹਨਾਂ ਨੂੰ ਜਜ਼ਾਏ ਖੈਰ ਦੇਵੇ ਔਰ ਸਟੇਜ ਦੇ ਹਵਾਲੇ ਨਾਲ ਜਦੋਂ ਅਸੀਂ ਗੱਲ ਜਦੋਂ ਵੀ ਤਾਰੀਖ ਦੀ ਦੁਹਰਾਈ ਜਾਏਗੀ ਇੱਕ ਐਸੀ ਫੈਮਿਲੀ ਜਿਹਦਾ ਮੋਹਸਨ ਫੈਮਿਲੀ ਕਹਿ ਲਵੋ ਕਿ ਉਹਦੇ ਬੜੇ ਅਹਿਸਾਨਾਤ ਨੇ ਥੀਏਟਰ ਦੇ ਉੱਤੇ ਬੁੱਝੋ ਹਾਂ ਭਲਾ ਪੂਰੀ ਦੀ ਪੂਰੀ ਫੈਮਿਲੀ ਨਈਦ ਖਾਨਮ ਸਾਹਿਬ ਹਾਂ ਸਾਡੀ ਉਸਤਾਦ ਵੀ ਸਾਡੀ ਵੱਡੀ ਭੈਣ ਬਿਲਕੁਲ ਸਹੀ ਹੈ ਬਾਜੀ ਯਾਨੀ ਉਦੋਂ ਡਰਾਮੇ ਨੂੰ ਉਹਨਾਂ ਨੇ ਮੋਢਾ ਦਿੱਤਾ ਇਹਦਾ ਡਰਾਮਾ ਐਂ ਡਿੱਗਣ ਲੱਗਦਾ ਐਂਜ ਮੋਢਾ ਐਂਜ ਮੋਢਾ ਦਿੰਦੇ ਸਨ ਉਹਦਾ ਬੇਟਾ ਵੀ ਫਿਰ ਉਹੀ ਕੰਮ ਚੱਲ ਅਲੀ ਆਪਣਾ
अली ने ड्रामे बेशुमार प्रोड्यूस किए, बड़ा मोटा दिता। और मैडम नाहिद खानम ने एज ए डायरेक्टर, एज ए राइटर, बहुत बड़े बड़े एक्टर ने प्रोड्यूसर, बड़े बड़े एक्टर के, उमर शरीफ साहब, मोइन अख्तर साहब, बल्कि जब मैं दाढ़ी रखी ना, दाढ़ी रखी 96, तो मैं क्या मैं नहीं हूँ ड्रामा आज, तो मेरे नहीं नहीं तुम करो, मैं जी वो नहीं नहीं तुम बाप का करेक्टर करो अलम राज, तो उन्होंने कहा कि नहीं नहीं कोई बात नहीं है, बिल्कुल इस तरह तो अच्छा नहीं है कि सारे काम करो, अपना नेक काम भी करो, ड्रामा भी करो, सारे ड्रामा भी कोई बुरा बात। फिर मैं बाप का करेक्टर कराया, फिर टूर पे छोटे पे आनंदमन, हाँ सर हीरो क्या कहने कि हर एक दिन उन्होंने ऐसे हीरोइन काम किया, वसीम साहब ना, फिरोज जमाल साहब ना, और सारे हीरोइन के सानू भी ऐसे शर्फ हासिल होया कि मेरे नाल भी हो रहा इस तरह। ते जफर इरशाद अपना बाऊ जी क्या खूबसूरत, वो भी बहुत प्यार कर और बड़ा खूबसूरत फनकार भी अच्छा, इंसान भी बहुत अच्छा। एंट्री यहो जी रौला पा दे और जफर इरशाद का नाम आता है अपना राणा मुजाहिद राणा, वो भी देखो कि वो भी बड़ा जोर ला के बड़े खुश हो। तशरीफ लिया इस करके जुबानी गल्लां जिहड़ियां ने छप गईयां ने, मैं बड़ी खुश नसीबी अपनी समझना वा कि साडे प्रोग्राम तो छपियां, ये बायोग्राफी ऐसी बन गई बिल्कुल, और ये सच्चियां गल्लां कि तुहाडे तो बेहतर इस फील्ड के बंद कोई नहीं जानता, वो उत्तों लैके तो हूँ जिस तरह अपनी हूँ दियाँ माशाल्लाह स्टार्स ने निधा चौधरी है, वो बड़ी अच्छा काम कर रही और बड़ा बेहतरीन सिलसिला, और इस तरह होर सारिया फनकारा वा अगर किसी का ना इस नहीं रहा तो याद, तो मैं सिर्फ चाह रहा कि असं प्रोग्राम के इख्तिताम ना नहीं याद है तो सू फोन करके दस दे अगों हाँ जी इंशाल्लाह ताला आंदे रहना, और इस तरह फनकारा के बारे ये मुख्तसर जहा किया, फिर कमेंट्स के जी जी तफसील जिस फनकार के बारे आएगी तुम तकलीफ दिया। मेरा ख्याल है कि साढ़े प्यारे आवाम को पता चलना चाहिए कि असी एडे भैड़े भी नहीं, हाँ ये मौजू नहीं साढ़ा छिड़िया ताकि असं ये छिड़ा कि वह कमेंट्स के अगर किसी फनकार के बारे तफसीलन जानना चाहे तो वह तुम तशरीफ लिया पड़ेगी, और तुम बारे फिर तफसीलन गुफ्तगू फरमाना बिल्कुल, और असी हर आर्टिस्ट का एक प्रोग्राम कि जेडे तो अल्लाह पाक हयात की जिंदगी तंदुरुस्ती दे कि जेडे हयात ने साडे नाल खुद तशरीफ लिया रहे ने, अगर जेडे दुनिया तो चले गए ने तो तुम एक ऐसे मुस्लिम आदमी हो कि इन्हों के विचले कि तुम इन्हों बारे तफसील न गुफ्तगु फरमा सकते हो। तो अमी हजूर जे साडे फनकार या दुनिया तो जिन्हें साडे मोमन भैन भरा चले गए हैं, और बिलखसूस साडे वो फनकार जे इस वे साडे च मौजूद ने फिल्म तो फिल्म दा इजाद सारे मामले, क्योंकि ए टॉपिक इसलिए स्टेज दा सी, असीं इंशाल्लाह फिल्म दे बारे भी सारे करांगे, ते सुल्तान रही साहब वे मुरासिब जिन्ने भी साडे फनकार जो कुछ पढ़ा से अपनी हमारे जितने भी फनकार बहन भाई दुनिया से जा चुके, उनके वालदैन जा चुके बहन भाई, सबको जवार रहमत में जगह तो फरमा, आमीन, सबकी मगफरत फरमा, आमीन, सबके कबीरा सगीरा गुनाह माफ़ फरमा, आमीन। या अल्लाह, दुनिया में इंसान बतकादा है बशरियत गलती हो जाती है, उनसे भी हुई हमसे भी हुई, या अल्लाह हम सबको माफ़ फरमा, आमीन।
उनके घर वालों का कफील खुद बन जाए। हाँ या अल्लाह हजूर के दरबार में सबको जगह अता फरमा। हाँ क़यामत वाला दिन हजूर की शफात कुबरा सुगरा दोनों अता फरमा। हाँ या अल्लाह नामा माल दाएँ हाथ में फरमा, जन्नतुल फिरदौस में हुजूर सल्लल्लाहु अलैहि वसल्लम के कदमों में जगह नसीब फरमा। हाँ या अल्लाह जो हम रह गए हैं हमें मिन्नुन इस्लाम पर चलने की तौफीक अता फरमा, गुनाहों से महफूज फरमा, हमारे ऐसे हमें ऐसा मुसलमान बना के हम तुझे पसंद आ जाए। हमारे प्यारे मुल्क पाकिस्तान पर रहम फरमा, करम फरमा, आपस की लड़ाई झगड़ों को ख़त्म फरमा। जिस तरह क़ाज़ी आज़म रहमतुल्लाह अलामा इक़बाल रहमतुल्लाह ने ख्वाब देखा था एक मुत्तहिद कौम का, हमें वो कौम बना, हमें वो मुसलमान बना जिस बुनियाद पर ये पाकिस्तान कायम हुआ था, उन बुनियादों में रहने की तौफीक अता फरमा, हमारे मुल्क की हिफाजत फरमा, खुशहाल फरमा। हमारे जितने देखने वाले हैं जो नहीं देख रहे, हमारे आवाम जिन तक हम नहीं पहुँचे हमारा पैगाम पहुँचा, ये अल्लाह उनकी भी हिफाजत फरमा। आमीन। ये सलाब की तबाहकारियाँ जो हुई हैं ये अल्लाह इसको अपने फजल व करम से इसको ये अल्लाह तू ही ख़त्म कर सकता है, तू ही मेहरबानी कर सकता है। उस सलाब में बह गए अल्लाह जन्नतुल फिरदौस में जगह अता फरमा, तो बाकी रह गए हमें उनके साथ देने की तौफीक अता फरमा। या अल्लाह हम सब फरकार बरादरी को या अल्लाह ये तौफीक अता फरमा के नेकी के काम में बढ़ चढ़ कर हिस्सा। या अल्लाह हम तुझसे फजल की उम्मीद करते हैं। सुभान रब्बिका रब्बिल इज्जति अम्मा यसिफूनअ ये प्रोग्राम सेगमेंट मेरा बचपन से बात शुरू हुई, स्ट्रगल आई, आर्टिस्टों के बारे में बात हुई और दुआए खैर पे ये प्रोग्राम का इख्तिताम है। बाखुदा आप यकीन कीजिए कि मुझे नहीं पता था कि हम, मेरे जहन में उतना ही प्रोग्राम था, लेकिन बात चलते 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 अम्मी हजूर के बाप बरकत रवैये से ये कहाँ की कहाँ पहुँच गई। मैं अम्मी हजूर आपका भी बहुत मशहूर हूँ, जो लोगों ने ये वाला ज्वाइन किया है अम्मी हजूर, ये मेरी अम्मी हजूर हैं, ठीक है, मेरे बच्चों की नानो अम्मी है, ये इनका और मेरा एक मोहब्बत का रिश्ता है। हमें ममता वाला प्यार देते, ये हमें ममता वाला शफकत वाला, और इसकी तफसील मैं प्रोग्राम के शुरू में बता भी चुका हूँ। तो बहरहाल मुझे और अम्मी हजूर को इजाज़त दीजिए, आपके कमेंट्स पे ही सारी बात बेस करती है। जिस तरह आप इस प्रोग्राम को देख के हमें कुछ गाइड करेंगे या कुछ और आप जवाद वसीम साहब यानी कि अम्मी हजूर की ज़बानी सुनना चाहेंगे तो उसका एहतराम किया जाएगा। मैं कोशिश करूंगा कि दोबारा तशरीफ लाएं और आपके कमेंट्स के मुताबिक आपके सवालात के या आपकी जो जो भी किसी आर्टिस्ट के बारे में जानना चाहते हैं वो इनसे हम ज़रूर पूछेंगे। तब तक के लिए अपना ख्याल रखिएगा। अल्लाह हाफ़िज़।